सर मैं बठिंडा से बोल रहा हूँ जी। मेरा जी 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 बोलो नाम कोमल है सर। जी। कोमल, की हाल चाल? बहुत बढ़िया सर। सर बठिंडा से बोल रहे हैं जी। सर हाँ जी, कोई दिक्कत, कोई कोई एमरजेंसी या कोई इस तरह की कोई? दिक्कत बहुत ज्यादा आ रही हैगी है जी। जिदा कि सीएम साहब ने राशन वगैरह का जी कहा वै सारू इतने प्रशासन न, पर जी लाइन पर इलाके अज तक कोई इस तरह की मतलब हेल्प आई नहीं जी। तुहाडे कोले कोई हेल्पलाइन नंबर बठिंडे दा है नहीं गा? हेल्पलाइन नंबर मतलब ही समाज सेवी संस्थावां नूं मिलाया सीगा जी, कोई बंद आ रहा नहीं, हैगा, समाज कोई से कहन दा प्रशासन दा, प्रशासन दा। प्रशासन दा नंबर नहीं है सर मेरे कोल। कोई अच्छा, दिक्कत बहुत सारी ने सर, किंदे परिवार काफी ने, नाल ही मेरे जी गुआंढ दे विच हैगा घर। जी काम करियो, आ जदों कॉल खत्म हो गई, घंटा 12 बजे तक है, तुसी मैनू इसे नंबर ते व्हाट्सएप कॉल करियो, ठीक है जी। मैं गल करदा हूँ। इन द मीन टाइम मैं डीसी बठिंडा नाल गल करदा। मतलब चलो मतलब कि केएल ने चलो भी प्रशासन नंबर हो भी सकता, मतलब कि है नहीं इधर, नहीं मतलब नहीं कि गल करदा। ते केड़ा महल्ला तुहाडा? साडा पैंदा जी हरिनगर महला पैंदा जी, लाल सिंह बस्ती दे कोल पैंदा, 6 गलियां ने हरिनगर दियां जी। ठीक है, कोई गल नहीं, मैं करदा, मैं गल करदा। एमसी साहब ने संतोष महंत किंदे वो अज तक उन्होंने कोई गेड़ा नहीं मारा जी कोई भी जी। नहीं कोई गल नहीं, मैं हल करदा बठिंडे दा। साडे गुआंढ च 3-4 घर ने जी, जिन मेरे तो जिन्ना का हो सक रहा है मैं उन्हों का हेल्प कर रहा है जी। ठीक है रोटी पानी का। पर कोई गल नहीं, मैं कल गल करके ना तुहानूं फिर दसूंगा, बाद च गल कर लियो 12 मई तो बाद। ठीक है सर, थैंक यू सो मच सर। मानसा ओके ओके, सत श्री अकाल। सत श्री अकाल। सत श्री अकाल मानसा मैं फरीदकोट डिस्ट्रिक्ट जैतो मंडी तो बोल रहा जी। जी, जैतून। अच्छा, हाँ जी हाँ जी सर, मैं ना पिछले 11 सालों तो डायबिटीज का मरीज हाँ। जी, मेरी दवाई खत्म हो चुकी है, इंसुलिन मेरे लगता 2 टाइम, ठीक है। इथों मेनू दवाई प्रोवाइड नहीं हुई। कितों मिलूगी दवाई? दवाई मिलनी है जी बठिंडे, मेरे रिश्तेदार उत्थे लई बैठे जी शनिवार दी। ठीक है, असीं ऐतवार उन्हां नूं मिलने जाणा सी, उन्हां दे मतलब किसे लेडी दा ऑपरेशन होया सी गोड्यां दा, मैं कहा जी ऐतवार फड़ लैणा लागे। जी उदों बाद हो गई इह कंडीशन। तुसी नंबर लिखाओ जी मैनू, ते मैं कोई ना कोई जां तां रिश्तेदारां दा कर्फ्यू दा पास बनाने जां तुहाडा बनाने आ, तां कि तुसी दवाई जिहड़ी है लै सको। एमरजेंसी हाँ जी मेडिकल एमरजेंसी जिहड़ी है उहदी अंडर कर्फ्यू दे पास बन जांदे। मेरा नंबर हैगा जी 94-638-31-293। जी, 94 6 है, हो गया रिकॉर्ड हो गया। चलो हाँ, हाँ, तो असं कोई गल नहीं, असं तुहानूं कॉल करते हैं, असं आ नाइन फोर सिक्स थ्री एट थ्री वन टू नाइन थ्री कोई गल नहीं, असं तुहानूं कॉल करते हैं बठिंडे दे, मैं जैतों दे SDM नाल जा बठिंडे दे DC नाल गल करके कोई ना कोई तुहानूं असीं एमरजेंसी पास जिहड़ा बना के ते तुहानूं दवाई प्रोवाइड करा। हाँ जी। ADC ਨੂੰ ਵੀ ਮੇਲ ਪਾਈ ਸੀ ਸਰ ਅਸੀਂ ਫਰੀਦਕੋਟ ਦੇ। ਨਹੀਂ, ਤੁਹਾਡਾ ਜ਼ਿਲ੍ਹਾ ਤਾਂ ਫਰੀਦਕੋਟ ਪੈਂਦਾ ਹੈ, ਪਰ ਦਵਾਈ ਤੁਸੀਂ ਬਠਿੰਡੇ ਤੋਂ ਲੈਣੀ ਹੈ, ਮੈਕਸ ਦੇ ਵਿੱਚੋਂ ਚੱਲਦੀ ਹੈ ਨਾ ਜੀ ਆ ਦੋ। ਮੈਕਸ ਤੋਂ ਚੱਲਦੀ, ਕੋਈ ਗੱਲ ਨਹੀਂ, ਮੈਂ ਬਠਿੰਡਾ ਦੇ ਪ੍ਰਸ਼ਾਸਨ ਨਾਲ ਗੱਲ ਕਰਕੇ ਤੁਹਾਨੂੰ ਦਵਾਈ ਪ੍ਰੋਵਾਈਡ ਕਰਵਾਉਂਦੇ ਹਾਂ, ਤੁਹਾਡੇ ਨਾਲ ਗੱਲ ਕਰਦੇ ਹਾਂ ਅਸੀਂ। ਓਕੇ ਥੈਂਕ ਯੂ ਸਰ। ਸਤਿ ਸ਼੍ਰੀ ਅਕਾਲ। ਅਸੀਂ ਬੜੀ ਦੇਰ ਤੋਂ ਇੱਥੇ ਕਾਨਪੁਰ ਦੇ ਲਾਗੇ ਫਸੇ ਪਏ ਆ ਜੀ। ਕਿੱਥੇ ਜੀ, ਕਿੱਥੇ? ਕਾਨਪੁਰ ਦੇ ਲਾਗੇ ਆ ਜੀ, ਕਾਨਪੁਰ ਦੇ ਲਾਗੇ? ਹਮੀਰਪੁਰ। ਅੱਛਾ, ਇੱਥੇ ਅਸੀਂ ਕੋਈ ਆਪਣੇ ਪੰਜਾਬ ਦੇ 5-6 ਜਣੇ ਗੱਡੀਆਂ ਚਲਾਉਂਦੇ ਹਾਂ, ਤੇ ਗੱਡੀਆਂ ਵਾਲਿਆਂ ਨੇ ਗੱਡੀਆਂ ਬੰਦ ਕਰਾ ਲਈਆਂ ਤੇ ਸਾਨੂੰ ਕੱਢਤਾ ਬਾਹਰ, ਜੀ ਤੇ ਨਾ ਸਾਡੇ ਕੋਲ ਰੋਟੀ ਨਾ ਪਾਣੀ ਆ। ਨਹੀਂ ਮਤਲਬ ਤੁਸੀਂ 5-6 ਜਣੇ ਹੋ, ਇੱਥੇ ਕੋਈ ਆਲੇ ਦੁਆਲੇ ਗੁਰੂ ਘਰ ਜਾਂ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ ਪ੍ਰਬੰਧ? ਨਹੀਂ ਜੀ ਕੋਈ ਨਹੀਂ ਹੈਗਾ। ਆ ਕਾਨ ਵੇਖੋ ਜੀ, ਇੱਥੇ ਵੇਖੋ ਤੁਹਾਨੂੰ ਵਿਖਾਉਂਦੇ ਆ ਜੀ, ਪਰ ਗੱਡੀਆਂ ਵਾਲਿਆਂ ਨੇ ਗੱਡੀਆਂ ਆਪਣੀਆਂ ਬੰਦ ਕਰਾ ਕੇ ਤੇ ਕੰਮ ਬੰਦ ਕਰਤਾ ਵਾ ਤੇ ਗੱਡੀਆਂ ਸਾਰੀਆਂ ਖਿਲਾਰ ਲਈਆਂ ਵਾ ਤੇ ਇੱਥੇ ਸਾਨੂੰ ਮਤਲਬ ਸਾਡੇ ਜਿਹੜੇ 2-2 ਹਜ਼ਾਰ ਰੁਪਇਆ 3-3 ਹਜ਼ਾਰ ਜਿਹੜਾ ਹੈਗਾ ਸੀ ਉਹ ਸਾਨੂੰ ਦੇ ਦਿੱਤਾ ਵਾ, ਉਹ ਕਿਹਾ ਜੇ ਮੁੱਕ ਤੇ ਹੁਣ ਨਾ ਸਾਡੇ ਕੋਲ ਕੋਈ ਰੋਟੀ ਨਾ ਪਾਣੀ। ਆਹ ਚੀਜ਼ ਜੇ ਇੱਥੇ
ਇਧਰ ਇਹਨਾਂ ਦਾ ਅੱਡਾ ਜਿਹਾ ਸੀ ਤੇ ਹੋ ਗਿਆ ਬੰਦ ਤੇ ਇੱਥੇ ਕੋਈ ਨੀ ਲਾਗੇ ਗੁਰੂ ਘਰ ਕੋਈ ਨੀ ਲਾਗੇ ਭਾਈਆਂ ਦੇ ਘਰ ਆ ਤੋਂ ਕਦੀ ਤਰਲੇ ਕੱਢ ਕੇ ਕਿਸੇ ਦੇ ਘਰੋਂ ਖਾ ਕੇ ਆਉਣਾ ਕਦੀ ਤੇ ਰੋਟੀ ਰਾਟੀ ਖਾਣੇ ਆ ਤੁਸੀਂ ਕੰਮ ਕਰੋ ਇਸੇ ਨੰਬਰ ਤੇ ਵਟਸਐਪ ਵੀ ਚੱਲਦਾ ਹਾਂਜੀ ਕੋਈ ਕਿਸੇ ਕੰਪਨੀ ਦੇ ਅਧਿਕਾਰੀ ਦਾ ਜਾਂ ਕੋਈ ਚੌਂਕੀ ਇੰਚਾਰਜ ਦਾ ਜਾਂ ਕੋਈ ਕਿਸੇ ਵੀ ਜੋ ਵੀ ਤੁਹਾਨੂੰ ਨੰਬਰ ਮਿਲਦਾ ਇੱਥੇ ਕਿਸੇ ਦਾ ਜਿਹੜਾ ਤੁਹਾਡੀ ਹੈਲਪ ਕਰ ਸਕਦਾ ਹੋਵੇ ਤੁਸੀਂ ਸਾਨੂੰ ਉਹਦਾ ਨੰਬਰ ਦਿਓ ਅਸੀਂ ਗੱਲ ਕਰਾਂਗੇ ਠੀਕ ਹੈ ਜੀ ਮਿਹਰਬਾਨੀ ਮੈਂ ਲੈ ਕੇ ਸਾਰਾ ਨੰਬਰ ਤੇ ਇਸੇ ਨੰਬਰ ਤੇ ਡਾਇਰੈਕਟ ਕਾਲ ਕਰ ਲਿਓ 12 ਵਜੇ ਤੋਂ ਬਾਅਦ ਤੇ ਸਾਨੂੰ ਨੰਬਰ ਦਿਓ ਤੇ ਅਸੀਂ ਤੁਹਾਡੀ ਹੈਲਪ ਕਰਾਂਗੇ ਥੈਂਕ ਯੂ ਮਿਹਰਬਾਨੀ ਜੀ ਹਾਂ ਕੋਈ ਗੱਲ ਨਹੀਂ ਕੋਈ ਘਬਰਾਓ ਨਾ ਕੋਈ ਨਹੀਂ ਰੁਕੋ ਇੱਥੇ ਅਸੀਂ ਤੁਹਾਡੀ ਇਸ ਸੰਕਟ ਹੈਲਪ ਕਰਾਂਗੇ ਠੀਕ ਹੈ ਜੀ ਮਿਹਰਬਾਨੀ ਜੀ ਸਤਿ ਸ਼੍ਰੀ ਅਕਾਲ ਹੈਲੋ ਸਤਿ ਸ਼੍ਰੀ ਅਕਾਲ ਜੀ ਸਰ ਆਪਣੇ ਜਿਹੜੀਆਂ ਸਰਕਾਰੀ ਸਹੂਲਤਾਂ ਨੇ ਉਹ ਪਹੁੰਚ ਹੀ ਨਹੀਂ ਰਹੀਆਂ ਕਿੱਥੇ ਕਿਹੜੇ ਕਿੱਥੋਂ ਬੋਲਦੇ ਹੋ ਮੰਗਵਾਲ ਤੋਂ ਬੋਲਦੇ ਆ ਜੀ ਅੱਛਾ ਅੱਛਾ ਤੁਸੀਂ ਤਾਂ ਆਪਣੇ ਮੁੰਡੇ ਨਾਲ ਹਾਂਜੀ ਹਾਂਜੀ ਸਰ ਹਾਂਜੀ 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 ਤੇ ਤੁਸੀਂ ਡੀਸੀ ਨਾਲ ਗੱਲ ਕਰੋ ਐਸਪੀ ਨਾਲ ਗੱਲ ਕਰੋ ਉਹ ਨੰਬਰ ਜਿਹੜੇ ਦਿੱਤੇ ਨੇ ਸਰ ਉਹ ਲੱਗ ਨਹੀਂ ਰਹੇ ਹੈਗੇ ਸੁੱਖੀ ਨਾਲ ਗੱਲ ਕਰੋ ਠੀਕ ਆ ਸਰ ਸੁੱਖੀ ਨਾਲ ਗੱਲ ਕਰੋ ਤੇ ਰਾਸ਼ਨ ਵਗੈਰਾ ਸਾਰਾ ਅੱਜ 1000 ਥੈਲਾ ਸਾਨੂੰ ਮਿਲਿਆ ਪ੍ਰਸ਼ਾਸਨ ਵੱਲੋਂ ਤੇ ਆਟਾ ਤੇ ਦਾਲ ਤੇ ਬਾਕੀ ਲੂਣ ਮਿਰਚ ਵਗੈਰਾ ਸਾਰਾ ਉਹ ਪ੍ਰੋਵਾਈਡ ਕਰਾਵਾਂਗੇ ਠੀਕ ਹੈ ਸਰ ਠੀਕ ਹੈ ਸਰ ਇਹਨਾਂ ਸਹੂਲਤਾਂ ਨੇ ਹੈ ਜਿਸ ਤਰ੍ਹਾਂ ਰਾਸ਼ਨ ਵਗੈਰਾ ਦੀਆਂ ਸਹੂਲਤਾਂ ਦਿੱਤੀਆਂ ਨੇ ਹੈਗੀਆਂ ਹੁਣ ਵੀ ਇਹਨਾਂ ਨੇ ਆਖਿਆ ਵੀ ਜੋ ਰੇਟ ਆਉਂਦੇ ਨੇ ਜਿਸ ਤਰ੍ਹਾਂ ਹੁਣ ਪਿਆਜ਼ 100 ਰੁਪਏ 3 ਕਿਲੋ ਦੇ ਰਹੇਗੇ ਆਲੂ ਹੋ ਗਏ 40 ਰੁਪਏ ਮੇਨ ਗੱਲ ਤਾਂ ਇਹ ਆ ਜੀ ਜਿਹੜੇ ਹੁਣ ਮਜ਼ਦੂਰੀ ਕਰਦੇ ਆ ਜੀ ਜਿਨ੍ਹਾਂ ਨੇ ਮੇਰੇ ਕਾਣ ਗੁਰਦੁਆਰਾ ਅੰਗੀਠਾ ਸਾਹਿਬ ਤੋਂ ਬਿਲਕੁਲ ਫ੍ਰੀ ਜਿਹੜਾ ਰਾਸ਼ਨ ਹੈ ਉਹ 1000 ਥੈਲਾ ਮਿਲਿਆ ਹੁਣੇ ਸਾਨੂੰ ADC ਨਾਲ ਮੇਰੀ ਗੱਲ ਹੋਈ ਹੈ ਤੇ ਬਲਕਿ ਤੁਹਾਡੀ ਅਸੀਂ ਪਾਸ ਬਣਾ ਦਿੰਦੇ ਤੁਸੀਂ ਤਾਂ ਪਾਰਟੀ ਦੇ ਵਲੰਟੀਅਰ ਹੋ ਤੇ ਬਲਕਿ ਤੁਸੀਂ ਉਹਨੂੰ ਜਿਹੜੇ ਘਰਾਂ ਦੇ ਵਿੱਚ ਸੱਚੀ ਮੁੱਚੀ ਰੋਟੀ ਨਹੀਂ ਪੱਕਦੀ ਉਹਨਾਂ ਘਰਾਂ 'ਚ ਪਹੁੰਚਾਉਣ ਵਾਸਤੇ ਤੁਸੀਂ ਸੁੱਖੀ ਨਾਲ ਗੱਲ ਕਰ ਲਓ ਠੀਕ ਹੈ ਜੀ ਠੀਕ ਹੈ ਨਾ ਇਹ ਕਹਿ ਰਿਹਾ ਨਾ ਸਰ ਵੀ ਜਿਨ੍ਹਾਂ ਦੇ ਘਰ ਹੁਣ ਪੈਸੇ ਨਹੀਂ ਹੈਗੇ ਵੀ ਉਹ ਕਿੱਥੋਂ ਖਰੀਦਣਗੇ ਨਹੀਂ ਨਹੀਂ ਫ੍ਰੀ ਵਾਲਾ ਹੋਊਗਾ ਯਾਰ ਠੀਕ ਹੈ ਜੀ ਫ੍ਰੀ ਵਾਲਾ ਅੱਜ ਗੁਰਦੁਆਰਾ ਅੰਗੀਠਾ ਸਾਹਿਬ ਮਸਤੂਆਣਾ ਸਾਹਿਬ ਤੋਂ 1000 ਥੈਲਾ ਆਟਾ ਦਾਲ ਨਮਕ ਮਿਰਚ ਸਾਰਾ ਕੁਛ ਤੇ ਉਹ ਫ੍ਰੀ ਦੇ ਵਿੱਚ ਜਿਹੜਾ ਉਹ ਦਿੱਤਾ ਜਾਊਗਾ ਤੇ ਤੁਸੀਂ ਸੁੱਖੀ ਨਾਲ ਗੱਲ ਕਰਕੇ ਆਪਣੇ ਪਿੰਡ ਦੇ ਜਿੰਨੇ ਵੀ ਘਰ ਨੇ ਉਹਨਾਂ ਦਾ ਲਿਸਟ ਦੇ ਵਿੱਚ ਨੋਟ ਕਰਾ ਦਿਓ ਠੀਕ ਹੈ ਜੀ ਠੀਕ ਹੈ ਨਾ ਠੀਕ ਹੈ ਜੀ ਓਕੇ ਓਕੇ ਸਤਿ ਸ਼੍ਰੀ ਅਕਾਲ ਓਕੇ ਸਤਿ ਸ਼੍ਰੀ ਅਕਾਲ ਜੀ ਜੀ ਮੈਂ ਸੁਖਵਿੰਦਰ ਸਿੰਘ ਸਾਹਿਬ ਬੋਲਦਾ ਜੀ ਧਨੌਲੇ ਤੋਂ ਜੀ ਜੀ ਬੋਲੋ ਜੀ ਸਰ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਜੋ ਕਿਸੇ ਤੋਂ ਹੋਰ ਨਹੀਂ ਸਰ ਸਕਿਆ ਤੇ ਇਹਦੇ ਲਈ ਅਸੀਂ ਬਹੁਤ ਤੁਹਾਡੀ ਸਰਾਹਨਾ ਕਰਦੇ ਹਾਂ ਧੰਨਵਾਦ ਇਹੋ ਜਿਹੇ ਮੌਕੇ ਦੇ ਉੱਤੇ ਤੁਸੀਂ ਜਿਹੜਾ ਇਹ ਸ਼ਲਾਘਾਯੋਗ ਕੰਮ ਕਰ ਰਹੇ ਹੋ ਤੇ ਮੈਂ ਤਾਂ ਇੱਕ ਛੋਟੀ ਜਿਹੀ ਗੱਲ ਕਰਨੀ ਚਾਹੁੰਦਾ ਕਿ ਇੰਨੇ ਕੁ ਦਿਨਾਂ ਦੇ ਵਿੱਚ ਹੀ ਆਪਣਾ ਜਿਹੜਾ ਏਅਰ ਕੁਆਲਿਟੀ ਹੈ ਉਹ ਪਹਿਲਾਂ ਆਉਂਦਾ ਹੁੰਦਾ ਸੀ ਅਨਹੈਲਦੀ ਹੁਣ ਮੋਡਰੇਟ ਆਉਣ ਲੱਗ ਗਿਆ ਜੀ ਤੇ ਮੈਂ ਸਮਝਦਾ ਕਿ ਥੋੜੇ ਦਿਨਾਂ ਲਈ 1 ਸਾਲ ਦੇ ਵਿੱਚ ਇਹ ਸਰਕਾਰ ਨੂੰ ਆਉਂਦੇ ਸਮੇਂ 'ਚ ਜਦੋਂ ਇਹ ਸਮੱਸਿਆ ਤੋਂ ਆਪਾਂ ਨਿਜਾਤ ਪਾ ਲਈ ਤਾਂ ਕਰ ਲਿਆ ਕਰਨਾ ਚਾਹੀਦਾ ਇਹ ਹੋ ਸਕਦਾ ਹੈ ਪੋਸੀਬਲ ਹੈ ਬਿਲਕੁਲ ਜੀ ਮੈਂ ਹੁਣ ਇਸ ਵਕਤ ਦਿੱਲੀ 'ਚ ਹਾਂ ਦਿੱਲੀ ਦੇ ਵਿੱਚ ਮੈਂ ਇੰਨਾ ਨੀਲਾ ਅਸਮਾਨ ਕਦੇ ਨਹੀਂ ਦੇਖਿਆ ਦਿੱਲੀ ਦੇ ਵਿੱਚ ਮੈਂ ਦਰਖਤਾਂ ਦੇ ਇੰਨੇ ਹਰੇ ਰੰਗ ਦੇ ਪੱਤੇ ਨਹੀਂ ਦੇਖੇ ਦਿੱਲੀ ਦੇ ਵਿੱਚ ਮੈਂ ਕਦੇ ਕਾਵਾਂ ਘੁੱਗੀਆਂ ਗਟਾਰਾਂ ਤੋਤਿਆਂ ਦੀ ਇੰਨੀ ਉੱਚੀ ਆਵਾਜ਼ ਨਹੀਂ ਸੁਣੀ ਉਹ ਪਹਿਲਾਂ ਪ੍ਰਦੂਸ਼ਣ ਦੇ ਜਾਂ ਕਾਰਾਂ ਦੇ ਹਾਰਨਾਂ ਦੇ ਸ਼ੋਰ ਦੇ ਵਾਜ ਜਾਂਦੀ ਸੀ ਸੋ ਕੁਦਰਤ ਬਲਵਾਨ ਹੈ ਜੀ ਚਲੋ ਇਹ ਤੋਂ ਆਪਾਂ ਇਸ ਬਿਮਾਰੀ ਤੋਂ ਨਿਜਾਤ ਪਾਈਏ ਅਤੇ ਉਸ ਤੋਂ ਬਾਅਦ ਸ਼ਾਇਦ ਕੁਦਰਤ ਨੇ ਕੋਈ ਮੈਸੇਜ ਦਿੱਤਾ ਹੋਊਗਾ ਬਿਲ ਗੇਟਸ ਨੇ ਵੀ ਇਹੀ ਕਿਹਾ ਕਿ ਸ਼ਾਇਦ ਕੁਦਰਤ ਵੱਲੋਂ ਇੱਕ ਮੈਸੇਜ ਹੈ ਇਹ ਕਿ ਜੇ ਤੁਸੀਂ ਘਰੇ ਬੈਠੋਗੇ
ਤਾਂ ਮੈਨੂੰ ਵੀ ਥੋੜ੍ਹੀ ਜਿਹੀ ਰੈਸਟ ਚਾਹੀਦੀ ਹੈ ਧਰਤੀ ਨੂੰ, ਕੁਦਰਤ ਨੂੰ, ਕਿ ਮੈਂ ਆਪਣੇ ਆਪ ਨੂੰ ਰੀਸੈਟ ਕਰ ਸਕਾਂ। ਪਰ ਤੁਸੀਂ ਕਾਲ ਕੀਤੀ ਹੈ, ਧੰਨਵਾਦ ਉਹਦੇ ਵਾਸਤੇ। ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਮਿਹਰਬਾਨੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹੈਲੋ, ਬੋਲ ਰਿਹਾ ਦਿਲਬਾ, ਪਿੰਡ ਤੋਂ ਦਿਲਬਾ ਤੋਂ ਬੋਲ ਰਿਹਾ ਜੀ। ਹਾਂਜੀ ਬਾਈ, ਵੀਡੀਓ ਨਹੀਂ ਆ ਰਹੀ ਤੁਹਾਡੀ। ਹਾਂਜੀ ਸਰ, ਮੈਂ ਆਡੀਓ ਕਾਲ ਕੀਤੀ ਹੋਈ ਹੈ ਸਰ ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੋਲੋ ਬੋਲੋ। ਕੋਈ ਕੋਈ ਐਮਰਜੈਂਸੀ ਤਾਂ ਨਹੀਂ? ਨਹੀਂ ਸਰ ਜੀ, ਐਮਰਜੈਂਸੀ ਤਾਂ ਨਹੀਂ, ਬਟ ਮੈਂ ਇੰਨਾ ਕੁ, ਚਲੋ ਆਪਣਾ ਮਿਸਤਰੀ ਹੈਗੇ ਹਾਂ ਅਸੀਂ ਵੀ ਲਾ ਲਓ, ਅਤੇ ਜੋ ਲਾ ਲਓ ਵੀ, ਮੈਂ ਤਾਂ ਇੰਨੀ ਕੁ, ਚਲੋ ਮੈਂ ਜ਼ਿਆਦਾ ਟਾਈਮ ਨਹੀਂ ਲਊਂਗਾ ਤੁਹਾਡਾ, ਮੈਂ ਇੰਨੀ ਕੁ ਗੱਲ ਕਰਨੀ ਸੀ ਵੀ ਜੋ ਜਿੱਦਾਂ ਆਪਣਾ ਉਹ ਕਹਿ ਦਿੰਦੇ ਪ੍ਰਾਈਵੇਟ ਬੈਂਕਾਂ ਹੈਗੀਆਂ, ਜਿੱਦਾਂ ਆਪਣਾ ਫਾਈਨਾਂਸ ਵਾਲੇ ਹੋ ਗਏ, ਜਾਂ ਲਾ ਲਓ ਆਪਣਾ ਬਜਾਜ ਫਾਈਨਾਂਸ ਵਾਲੇ ਹੋ ਗਏ, ਵੀ ਇਹਨਾਂ ਦੀਆਂ ਜੋ ਕਿਸ਼ਤਾਂ ਹੈਗੀਆਂ ਨੇ, ਅਤੇ ਵੀ ਉਹ ਵੀ ਇੱਕ ਦੋ ਮੰਥਲੀ ਆਪਣਾ ਡਿਲੇ ਹੋ ਸਕਦੀਆਂ ਨੇ, ਜਾਂ ਕਿਸ ਤਰ੍ਹਾਂ ਦਾ ਸੈਨ? ਬਿਲਕੁਲ ਬਿਲਕੁਲ, ਜਿੰਨਾ ਚਿਰ ਲੋਕਡਾਊਨ ਰਹੂਗਾ ਉਹਨਾਂ ਚਿਰ ਕੋਈ ਕਾਰ ਦੀ, ਮੋਟਰਸਾਈਕਲ ਦੀ, ਕਿਸੇ ਦੇ ਫੋਨ ਦੀ, ਜਾਂ ਕੋਈ ਵੀ ਹੋਰ ਕੋਈ ਕਿਸ਼ਤ ਹੈ, ਉਹ ਜਿਹੜੀ ਉਹ ਨਹੀਂ ਆਊਗੀ ਜੀ। ਉਹ ਉਹ ਓਨਾ ਟਾਈਮ ਉਹ ਕਿਸ਼ਤ ਜਿਹੜੀ ਹੈ ਉਹ ਕੱਢ ਦਿੱਤੀ ਜਾਊਗੀ ਚੋਂ ਤੁਹਾਡੇ ਜਿਹੜਾ ਜਨਰਲ ਅਕਾਊਂਟ ਹੈ ਜਿਹੜਾ। ਹਾਂਜੀ ਸਰ ਜੀ, ਮੈਂ ਉਹਨਾਂ ਨੂੰ ਕਾਲ ਕੀਤੀ ਸੀਗੀ, ਅਤੇ ਮੈਂ ਜੋ ਜੋ ਆਫਿਸਰ ਜੋ ਚਲੋ ਉੱਥੇ ਦਫ਼ਤਰ 'ਚ ਹੁੰਦੇ ਆ ਉਹਨਾਂ ਨੂੰ ਕੀਤੀ ਸੀ, ਉਹ ਕਹਿੰਦੇ ਵੀ ਸਾਨੂੰ ਹਾਲੇ ਕੋਈ ਇੱਦਾਂ ਦਾ ਆਰਡਰ ਨਹੀਂ ਆਇਆ RBI ਵੱਲੋਂ। ਸਾਰਾ ਕੁਛ ਲੋਕਡਾਊਨ ਹੈ, ਸਾਡੀ ਸਾਰੇ MPs ਦੀ ਇਸ ਤਰ੍ਹਾਂ ਗੱਲ ਹੋਈ ਸੀ, ਅਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਜਿੰਨਾ ਚਿਰ ਲੋਕਡਾਊਨ ਰਹੂਗਾ ਉਨਾ ਚਿਰ ਅਸੀਂ ਕੋਈ ਵੀ ਕਿਸ਼ਤ ਜਿਹੜੀ ਹੈ ਨਹੀਂ ਵਸੂਲਾਂਗੇ। ਓਕੇ ਸਰ ਜੀ, ਬਸ ਸਰ ਜੀ ਇੰਨਾ ਕਿ ਮੈਂ ਪਤਾ ਕਰਨਾ ਸੀ। ਸਲੂਟ ਹੈ ਸਰ ਜੀ ਤੁਹਾਨੂੰ, ਸਲੂਟ ਹੈ। ਮੈਂ ਬਹੁਤ, ਮੇਰੀ ਪਹਿਲੀ ਜੋ ਮੇਰੀ ਵੋਟ ਸੀਗੀ ਮੈਂ ਤੁਹਾਨੂੰ ਪਾਈ ਹੈ, ਔਰ ਮਰਦੇ ਦਮ ਤੱਕ ਮੈਂ ਤੁਹਾਨੂੰ ਹੀ ਪਾਉਂਦਾ ਰਹੂੰਗਾ, ਜਿੱਤੋ ਹਾਰੋ ਕੁਛ ਵੀ ਹੋਵੋ। ਤੇ ਵੀ ਮਤਲਬ ਮੈਨੂੰ ਤੁਸੀਂ, ਅਸੀਂ ਕੱਲ੍ਹ ਵੀ ਗੱਲਾਂ ਕਰ ਰਹੇ ਸੀ ਖੜੇ ਵੀ, ਕੇਜਰੀਵਾਲ ਵਰਗੇ ਜੇ 5-7 ਬੰਦੇ ਆਪਣੇ ਇੰਡੀਆ ਦੇ ਵਿੱਚ ਹੋਰ ਆ ਜਾਣ ਤਾਂ ਆਪਣੇ, ਮਤਲਬ ਆਪਣੇ ਦੇਸ਼ ਵਿੱਚ ਹੋਰ ਆ ਜਾਣ ਤਾਂ ਦੇਸ਼ ਦਾ ਭਵਿੱਖ ਕੁਛ ਹੋਰ ਹੋਊਗਾ। ਸਾਰੀਆਂ ਇਹੀ ਗੱਲਾਂ ਤੁਹਾਡੇ ਚ ਭਗਵੰਤ ਮਾਨ ਨਿਕਲਣਗੇ, ਤੁਹਾਡਾ ਪਿਆਰ ਹੈ ਜਿਹੜਾ ਸਾਨੂੰ। ਨਹੀਂ ਸਰ ਜੀ, ਫੁੱਲ ਸਪੋਰਟ ਹੈ ਤੁਹਾਨੂੰ, ਪਿਆਰ ਵੀ ਹੈ, ਫੁੱਲ ਸਪੋਰਟ ਹੈ, ਪੂਰੀ ਸਪੋਰਟ ਹੈ ਸਰ ਜੀ, ਦਿਲੋਂ ਵੀ ਪੂਰੀ ਸਪੋਰਟ ਹੈ, ਦਿਲ ਚ, ਮਤਲਬ ਜੇ ਕੋਈ ਤੁਹਾਨੂੰ ਬੰਦਾ ਚੰਗਾ ਬੋਲਦਾ ਤਾਂ ਮਤਲਬ ਉਹ ਵੀ ਨਹੀਂ ਜਰਿਆ ਜਾਂਦਾ ਹੈਗਾ ਇੱਕਦਮ, ਤਾਂ ਖੜਦੇ ਆ ਉੱਥੇ, ਮਤਲਬ ਵੀ ਹਾਂ ਜੀ ਬੜਾ ਇੱਕੀਆਂ ਨਹੀਂ ਹੁੰਦੀਆਂ, ਮੰਦਾ ਬੋਲਣ ਵਾਲੇ ਵੀ ਹੈਗੇ ਨੇ, ਚਲੋ ਬੋਲੀ ਜਾਣ ਦੋ ਨਾ, ਪਤਾ ਆਪਣਾ ਕੰਮ ਸਰ ਜੀ। ਹਾਂਜੀ, ਆਪਣੀ ਗੱਲ ਰੱਖੀ ਦੀ ਆ ਪੂਰੀ, ਵੀ ਮਤਲਬ ਤੁਸੀਂ ਚਲੋ ਚਾਹੇ ਕੁਛ ਆਉਂਦਾ ਨਹੀਂ ਆਉਂਦਾ, ਗੱਲ ਗੱਲ ਚੱਲ ਰਹੀ ਸੀ ਸਾਡੀ, ਖੜੇ ਲਾਲੇ ਖੜੇ ਸੀ ਉਹਨਾਂ ਨਾਲ ਗੱਲ ਚੱਲ ਰਹੀ ਸੀ, ਮੈਂ ਕਿਹਾ ਵੀ ਜੇ ਕੁਛ ਪਤਾ ਨਹੀਂ ਲੈ ਕੇ ਆਉਂਦੇ ਨੇ ਕਿ ਨਹੀਂ ਲੈ ਕੇ ਆਉਂਦੇ, ਬਟ ਅੱਜ ਤੱਕ ਜੇ ਆਪਣੇ ਪੰਜਾਬ ਚੋਂ ਕੋਈ ਬੰਦਾ ਬੋਲਿਆ ਤਾਂ ਉਹ ਭਗਵੰਤ ਮਾਨ ਪਾਰਲੀਮੈਂਟ ਦੇ ਵਿੱਚ ਬੋਲਿਆ, ਤਾਂ ਮੁੜ ਕੇ ਹੋਰ ਕੋਈ ਨਹੀਂ ਬੋਲਿਆ ਹੈਗਾ, ਬੋਲੂਗਾ ਪਤਾ ਨਹੀਂ ਨਹੀਂ ਬੋਲੂਗਾ, ਪਰ ਸਰ ਜੀ ਤੁਹਾਨੂੰ ਦਿਲੋਂ ਸਲੂਟ ਹੈ। ਧੰਨਵਾਦ, ਧੰਨਵਾਦ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹਾਂ ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਵੀਡੀਓ ਨਹੀਂ ਆ ਰਹੀ। ਹਾਂ ਇੱਕ ਮਿੰਟ ਜੀ। ਹਾਂਜੀ ਸਰ, ਮੈਂ ਇਸ ਟਾਈਮ ਕੈਨੇਡਾ ਤੋਂ ਬੋਲਦਾ ਜੀ ਜੀ। ਹਾਂਜੀ, ਇੱਕ ਰਿਕੁਐਸਟ ਸੀਗੀ ਜੀ ਤੁਹਾਡੇ ਤੱਕ ਜੀ ਜੀ, ਹੁਕਮ ਕਰੋ। ਹਾਂਜੀ, ਸਾਡੇ, ਮੈਂ ਡਿਸਟ੍ਰਿਕਟ ਜਲੰਧਰ ਆ ਵੈਸੇ, ਮੇਰਾ ਸ਼ਾਹਕੋਟ ਹਲਕਾ। ਹਾਂਜੀ, ਸਾਡੇ ਪਿੰਡ ਤੋਂ ਜੀ ਘੱਟੋ ਘੱਟ 50-60 ਕੰਬਾਈਨਾਂ ਗੁਜਰਾਤ ਤੇ MP ਵਿੱਚ ਸਟਕ ਹੋਈਆਂ ਹੋਈਆਂ ਜੀ। ਜੀ ਜੀ ਜੀ, ਤੇ ਪਲੀਜ਼ ਉਹਨਾਂ ਲਈ ਕੁਛ ਆਪਾਂ ਕਰ ਸਕਦੇ ਹਾਂ ਜੀ ਕੋਈ? ਦੇਖੋ ਪਤਾ ਕੀ ਹੈ, ਮੈਨੂੰ ਵੀ ਫੋਨ ਆਏ ਨੇ ਬਹੁਤ ਸਾਰੇ ਡਰਾਈਵਰਾਂ ਦੇ, ਕੋਈ ਲਖਨਊ ਹੈ, ਕੋਈ ਕਾਨਪੁਰ ਹੈ, ਕੋਈ ਸਿਲੀਗੁੜੀ ਹੈ, ਕੋਈ ਆਂਧਰਾ ਚ ਹੈ, ਕੰਬਾਈਨਾਂ ਵਾਲਿਆਂ ਦੇ ਵੀ ਫੋਨ ਆਏ ਨੇ। ਕੋਈ ਸਿਰਫ ਇੱਕੋ ਹੀ ਹੱਲ ਹੈ ਬਾਈ ਜੀ, ਜਿੱਥੇ ਹੈਗੇ ਨੇ ਉੱਥੇ ਬੈਠੇ ਰਹੋ, ਜੇ ਕੋਈ ਮੈਡੀਕਲ ਐਮਰਜੈਂਸੀ ਹੈ ਜਾਂ ਰਾਸ਼ਨ ਦੀ ਹੈ ਤਾਂ ਲੋਕਲ ਪ੍ਰਸ਼ਾਸਨ ਨਾਲ ਗੱਲ ਕਰ ਸਕਦੇ ਹੋ। ਲੋਕਡਾਊਨ ਮੀਨਸ ਲੋਕਡਾਊਨ ਹੈ। ਮੈਂ ਖੁਦ ਦਿੱਲੀ ਵਾਲੇ ਘਰ ਦੇ ਵਿੱਚ ਸਟੱਕ ਹਾਂ, ਮੈਂ ਪੰਜਾਬ ਨਹੀਂ ਜਾ ਸਕਦਾ। ਜੇ ਮੈਂ ਪੰਜਾਬ ਜਾਊਂਗਾ ਤਾਂ ਮੈਨੂੰ 2 ਕਾਨੂੰਨ ਤੋੜਨੇ ਪੈਣਗੇ, ਪਹਿਲਾਂ ਤਾਂ ਹਰਿਆਣੇ ਦਾ ਕਰਫਿਊ, ਫਿਰ ਪੰਜਾਬ ਦਾ, ਫਿਰ ਮੈਂ ਕਾਨੂੰਨ ਤੋੜ ਕੇ ਜੇ ਮੈਂ ਚਲਾ ਵੀ ਜਾਊਂਗਾ ਸੰਗਰੂਰ ਤਾਂ ਉੱਥੇ ਜਾ ਕੇ ਵੀ ਫਿਰ ਮੈਂ ਇਹੀ ਕੰਮ ਕਰੂੰਗਾ, ਮੈਂ ਬਾਹਰ ਤਾਂ ਜਾ ਨਹੀਂ ਸਕਦਾ। ਬਿਲਕੁਲ, ਤਾਂ ਫਿਰ ਮੈਂ ਫਿਰ ਲੋਕਾਂ ਨੂੰ ਥੋੜ੍ਹੀ ਕਹਿ ਸਕੂੰਗਾ ਫਿਰ ਕਿ ਤੁਸੀਂ ਕਾਨੂੰਨ ਦੀ ਪਾਲਣਾ ਕਰੋ। ਸੋ ਉਹਨਾਂ ਨੂੰ ਇਹ ਕਹਿ ਦਿਓ, ਕੋਈ ਮੈਡੀਕਲ ਐਮਰਜੈਂਸੀ ਹੈ, ਕੋਈ ਰਾਸ਼ਨ ਦੀ ਐਮਰਜੈਂਸੀ ਹੈ ਤਾਂ ਸਾਡੇ ਨਾਲ ਭਾਵੇਂ ਇਸ ਨੰਬਰ 'ਤੇ ਵਟਸਐਪ ਵੀ ਚੱਲਦਾ, ਜਿਹੜੇ ਨੰਬਰ 'ਤੇ ਤੁਸੀਂ, ਠੀਕ ਹੈ ਜੀ, ਇਸੇ ਨੰਬਰ 'ਤੇ ਜੀ,
हाँ इसे नंबर से डायरेक्ट कॉल भी कर सकते ने जे उन्होंने घरद्या इतने कुछ चाहिए शाहकोट या मलसिया ज जिथे भी है पिंड कोई मेडिकल या कोई दवाई चाहिए या कुछ असी जलंधर के प्रशासन न गल करके असी उत्थे तक पहुँचाने का काम कर देंगे पर उन्होंने यही बेनती है कि लॉकडाउन मीनस लॉकडाउन है क्योंकि बाहर निकलना खतरे तो खाली नहीं है बिल्कुल जी बिल्कुल हाँ जी यही थैंक यू सो मच सर लंगर सेवा बहुत ज्यादा चला ली है मेरा सिर्फ एक कंसर्न सीगा कि जेडे लंगर सेवा चला रहे ने दो तो वध दा इकट्ठ मना है फिर इन्ने ज्यादा इकट्ठे होके लंगर बना रहे ने एदे नालों बेटर नहीं कि लोगों नूं सुक्का राशन पहुंचाण देखो तुहाडा बिल्कुल बिल्कुल सही तुहाडा कंसर्न है असीं संगरूर दे विच इदां कीता सानूं प्रशासन ने कहा कि तुसीं सानूं सुक्का राशन दे दो अज सानूं 1000 थैला मिलिया है प्रशासन वल्लों हाँ जी हाँ जी उहदे विच आटा ते दाल ते लूण मिर्च वगैरा पैक करके असीं अज पहुंचावांगे क्योंकि कोई पता नहीं जिहड़े लंगर बनाउण वाले ने उह कित्थों आए होण हाँ जी ओना दा ना कोई टेस्ट होया ए भी नहीं पता कि ओ होले मल्ले ते गए सी क्योंकि होले मल्ले वाले दे सारे होर भी गए होण पता चाहे होण मतलब ए ना होवे कि पा लंगर दे जिहड़ी है बीमारी वंडीए पर मैनूं हां जी चेन तोड़दे आपां चेन होर बना दईए पर मैनूं बड़े दुख नाल कहना पै रिहा है कि श्रोमणी कमेटी और अकाल तख्त साहिब दे जथेदार साहिब नाल मेरी गल होई पहला तां ओ मन गए कि सानूं असीं सानूं कच्चा राशन दे दो जी पर हुण ओ कहिंदे असीं जी पका के देवांगे अदरवाइज असीं दिंदे नहीं पता नहीं की उन्हां दी इस गल च मजबूरी है सो फिर असीं किसे होर गुरुद्वारा साहब तो जिहड़े श्रोमणी गुरुद्वारा प्रबंधक कमेटी दे अंडर नहीं आउंदे गुरुद्वारा गीठा साहब है मस्तुआणा साहब असीं उन्हां तों अज 1000 थैला जिहड़ा है आटा दाल सब्जी वगैरा असीं प्रोवाइड करा रहे हां सो तुहाडा बिलकुल सही कंसर्न है तुसीं कित्थों दी गल कर रहे हो जिहड़ी तुसीं गल कर रहे हो सर आनंदपुर साहब लंगर ओथो देखिया मेनू एरिया दा नहीं पता इलाके दा नहीं पता जस्ट मैं ओ देख के तुहाडे नाल गल कर रही सी पता की है जो जो गवर्नमेंट वालों सक्शन ने जिवें मेरी संगरूर दे डीसी नाल गल होई सी ਪਹਿਲਾਂ ਤਾਂ ਗੱਲ ਹੋ ਗਈ ਸੀ ਕਿ ਹਾਂ ਆਪਾਂ ਇਹਨਾਂ ਨਾਲ ਗੁਰਦੁਆਰਾ ਸਾਹਿਬ ਲੰਗਰ ਲੈ ਕੇ ਉਹ ਹੈਂਡ ਟੂ ਮਾਊਥ ਜਿਹੜੇ ਘਰੇ ਚੁੱਲ੍ਹੇ ਉੱਥੇ ਪਹੁੰਚਾਵਾਂਗੇ ਪਰ ਬਾਅਦ ਦੇ ਵਿੱਚ ਪ੍ਰਸ਼ਾਸਨ ਨੇ ਕਿਹਾ ਕਿ ਬਜਾਏ ਇਸਦੇ ਕਿ ਹੋਵੇ ਸਾਨੂੰ ਕੱਚਾ ਰਾਸ਼ਨ ਪ੍ਰੋਵਾਈਡ ਕਰਵਾ ਤਾਂ ਇਸ ਜਿਹੜੀ ਐਸ ਜੀ ਪੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਅਸੀਂ ਕੱਚਾ ਰਾਸ਼ਨ ਦਿੰਦੇ ਨਹੀਂ ਜੀ ਅਸੀਂ ਦੇ ਨਹੀਂ ਸਕਦੇ ਪਤਾ ਨਹੀਂ ਕਿਹੜੀ ਮਜਬੂਰੀ ਹੈ ਇਸ ਤਰ੍ਹਾਂ ਦੀ ਐਮਰਜੈਂਸੀ ਦੇ ਵਿੱਚ ਮੇਰੇ ਖਿਆਲ ਉਹਨਾਂ ਨੂੰ ਕੱਚੇ ਰਾਸ਼ਨ ਦੀ ਛੋਟ ਦੇ ਦੇਣੀ ਚਾਹੀਦੀ ਹੈ ਪ੍ਰਸ਼ਾਸਨ ਆਪਣੇ ਥੈਲੇ ਲਿਜਾ ਕੇ ਆਪਣੀਆਂ ਟਰਾਂਸਪੋਰਟੇਸ਼ਨ ਉਹ ਲਿਜਾ ਕੇ ਉਹਨਾਂ ਨੂੰ ਲੋੜਵੰਦਾਂ ਨੂੰ ਪ੍ਰਸ਼ਾਸਨ ਵੰਡਣ ਨੂੰ ਤਿਆਰ ਹੈ ਹਾਂਜੀ ਇਹ ਗਲਤ ਹੈ ਕਿਉਂਕਿ ਪੁਲਿਸ ਵਾਲੇ ਵੀ ਆਪਣੇ ਹੱਥਾਂ ਦੇ ਨਾਲ ਵੰਡ ਰਹੇ ਆ ਉਹ ਵੀ ਇੱਕ ਤਰ੍ਹਾਂ ਹਿਸਾਬ ਨਾਲ ਰਿਸਕ 'ਚ ਆ ਰਹੇ ਹੈ ਤੇ ਕੋਈ ਵੀ ਜ਼ਿਆਦਾ ਤਰੀਕੇ ਦੀ ਪ੍ਰੀਕੋਸ਼ਨਸ ਨਹੀਂ ਲੈ ਰਹੇ ਨਹੀਂ ਕੋਈ ਗੱਲ ਨਹੀਂ ਚੇਨ ਤੋੜਨ ਦੀ ਬਜਾਏ ਇਦਾਂ ਲੱਗਦਾ ਪਿਆ ਕਿ ਚੇਨ ਵੱਧ ਵੀ ਸਕਦੀ ਹੈ ਬੈਸਟ ਐਫਰਟਸ ਕਰ ਰਹੇ ਹਾਂ ਜੀ ਕਿ ਲੋਕਾਂ ਨੂੰ ਥੋੜਾ ਜਾਗਰੂਕ ਕਰੀਏ ਕਿ ਸੋਸ਼ਲ ਮੀਡੀਆ ਰਾਹੀਂ ਜਾਂ ਜਿਸ ਤਰ੍ਹਾਂ ਵੀ ਸਕਦਾ ਹੈ ਪਲੀਜ਼ ਇਹ ਲੋਕਾਂ ਤੱਕ ਇਹ ਗੱਲ ਪਹੁੰਚਾਓ ਕਿ ਇਸ ਬਿਮਾਰੀ ਦਾ ਇਲਾਜ ਸਿਰਫ ਪਰਹੇਜ਼ ਹੈ ਬਸ ਤੇ ਘਰੇ ਰਹੋ ਜਿੰਨਾ ਚਿਰ ਜ਼ਰੂਰੀ ਨਾ ਹੋਵੇ ਉਹਨਾਂ ਚਿਰ ਨਾ ਜਾਇਆ ਜਾਵੇ ਹਾਂਜੀ ਠੀਕ ਹੈ ਹਾਂਜੀ ਸਰ ਬਸ ਇਹੀ ਗੱਲ ਕਰਨੀ ਸੀ ਤੁਹਾਡੇ ਨਾਲ ਥੈਂਕ ਯੂ ਧੰਨਵਾਦ ਸਰ ਥੈਂਕ ਯੂ ਸਰ ਥੈਂਕ ਯੂ ਸੋ ਮਚ ਹੈਲੋ ਸਤਿ ਸ਼੍ਰੀ ਅਕਾਲ ਜੀ ਸਰ ਤਲਵੰਡੀ ਸਾਹਿਬ ਤੋਂ ਬੋਲ ਰਹੇ ਹਾਂ ਜੀ ਤੁਹਾਡੀ ਵੀਡੀਓ ਨਹੀਂ ਆ ਰਹੀ ਆਡੀਓ ਕਾਲ ਕੀਤੀ ਹੈ ਇਹ ਨਹੀਂ ਵੀਡੀਓ ਆ ਗਈ ਹਾਂਜੀ ਹੁਣ ਆ ਗਈ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਹਾਂਜੀ ਸਰ ਤਲਵੰਡੀ ਸਾਹਿਬ ਵਿੱਚ ਫਰੂਟਸ ਤੇ ਵੈਜੀਟੇਬਲਸ ਦੀ ਕੋਈ ਉਹ ਨਹੀਂ ਹੈ ਜੀ ਤਲਵੰਡੀ ਸਾਹਿਬ ਤੁਸੀਂ ਐਸਡੀਐਮ ਨਾਲ ਗੱਲ ਕਰੋ ਐਸਡੀਐਮ ਦੇ ਦਫ਼ਤਰ 'ਚ ਗੱਲ ਕਰੋ ਜੀ ਕੀਤਾ ਤਾਂ ਹੈਗਾ ਪਰ ਇੱਥੇ ਹੁਣ ਹਜੇ ਕਿਰਾਇਆ ਨਹੀਂ ਹੋਇਆ ਹਜੇ ਤੱਕ ਕੋਈ ਵੀ ਇਹੋ ਜਿਹਾ ਮਤਲਬ ਕੀਤਾ ਨਹੀਂ ਹੈਗਾ ਉਹਨਾਂ ਨੇ ਨਹੀਂ ਕੋਈ ਉਹਨਾਂ ਨੇ ਪ੍ਰਸ਼ਾਸਨ ਨੇ ਨੰਬਰ ਨਹੀਂ ਦਿੱਤੇ ਹੈਲਪਲਾਈਨ ਨੰਬਰ ਜੀ ਇੱਕ ਨੰਬਰ ਹੈਗਾ ਪਰ ਉਹ ਲੱਗਦਾ ਨਹੀਂ ਤੇ ਬਾਕੀ ਹਜੇ ਇੱਥੇ ਰਾਸ਼ਨ ਦਾ ਤਾਂ ਆ ਰਿਹਾ ਪਰ ਫਰੂਟਸ ਵੈਜੀਟੇਬਲ ਵਗੈਰਾ ਅੱਛਾ
ਤੇ ਕੋਈ ਗੱਲ ਨਹੀਂ ਮੈਂ ਪ੍ਰਸ਼ਾਸਨ ਨਾਲ ਗੱਲ ਕਰ ਲੈਣਾ ਕਿਹੜਾ ਕਿਹੜਾ ਤਲਵੰਡੀ ਸਾਹਿਬ ਵਿੱਚ ਕਿਹੜਾ ਏਰੀਆ ਤੁਹਾਡਾ ਨਹੀਂ ਕੋਈ ਕੋਈ ਮਹੱਲਾ ਖਾਸ ਇਹ ਵਾਰਡ ਨੰਬਰ 10 ਆ ਗਿਆ ਜੀ ਆਪਣਾ ਬਾਬਾ ਡਲ ਸਿੰਘ ਨਿਵਾਸ ਕੰਨੀ ਵਾਰਡ ਨੰਬਰ 10 ਹੈ ਨਾ ਹਾਂਜੀ ਇਹ ਦਮਦਮਾ ਸਾਹਿਬ ਏਰੀਆ ਆ ਗਿਆ ਸਾਰਾ ਮੈਂ ਸਮਝ ਗਿਆ ਜੀ ਕੋਈ ਗੱਲ ਨਹੀਂ ਮੈਂ ਐਮ ਐਲ ਏ ਬਲਜਿੰਦਰ ਕੌਰ ਜੀ ਨਾਲ ਵੀ ਗੱਲ ਕਰਦਾ ਅਤੇ ਤੁਹਾਨੂੰ ਲੋੜੀਂਦੀ ਜਿਹੜੀ ਸਹਾਇਤਾ ਉਹ ਮਿਲ ਜੂਗੀ ਕੋਈ ਗੱਲ ਠੀਕ ਹੈ ਸਰ ਥੈਂਕ ਯੂ ਸਰ ਵੈਰੀ ਮੱਚ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਮਨ ਸਾਹਿਬ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਹੈ ਠੀਕ ਹੋ ਠੀਕ ਠਾਕ ਵਧੀਆ ਜੀ ਕੋਈ ਐਮਰਜੈਂਸੀ ਜਾਂ ਕੋਈ ਕੋਈ ਜ਼ਰੂਰਤ ਹੈ ਜੀ ਹਾਂਜੀ ਜ਼ਰੂਰਤ ਹੈਗੀ ਇੱਕ ਕੰਮ ਦੀ ਦੱਸੋ ਦੱਸੋ ਉਹ ਨਾ ਇੱਕ ਮੱਛਾ ਦੁੱਧ ਪੀਂਦਾ ਤੇ ਉਹ ਮੰਗਵਾਉਣਾ ਹੈਗਾ ਜੀ ਕੋਈ ਮੈਡੀਕਲ ਸਟੋਰ ਵਾਲਾ ਚੁੱਕਦਾ ਨਹੀਂ ਪਿਆ ਕੋਈ ਫੋਨ ਨੰਬਰ ਨਹੀਂ ਚੁੱਕਦਾ ਪਿਆ ਕੋਈ ਕੁਛ ਨਹੀਂ ਹੈਗਾ ਕਿੱਥੋਂ ਬੋਲ ਰਹੇ ਹੋ ਅਸੀਂ ਤਰਨ ਤਾਰਨ ਤੋਂ ਬੋਲਦੇ ਹਾਂ ਪਿੰਡ ਕਸੇਲ ਲਗਾ ਵਾ ਤਰਨ ਤਾਰਨ ਚਬਾਲ ਲੱਗੇ ਚਬਾਲ ਦੇ ਲਾਗੇ ਤੇ ਤੁਸੀਂ ਕੋਈ ਜਿਹੜੇ ਹੈਲਪਲਾਈਨ ਪ੍ਰਸ਼ਾਸਨ ਦੇ ਨੇ ਉਹਨਾਂ ਤੇ ਕੋਈ ਗੱਲ ਕੀਤੀ ਹੈ ਹਾਂਜੀ ਹੈਲਪਲਾਈਨ ਤੇ ਕੀਤੀ ਹੋਈ ਨੰਬਰ ਦਿੱਤਾ 01852 ਤੇ 222555 ਉਸ ਤੇ ਗੱਲ ਕੀਤੀ ਹੈਗੀ ਆ ਤੇ ਉਹ ਕਹਿੰਦੇ ਅਸੀਂ ਕੁਛ ਨਹੀਂ ਕਰ ਸਕਦੇ ਇੱਦਾਂ ਕਿਵੇਂ ਕਹਿ ਸਕਦੇ ਉਹ ਕਹਿੰਦੇ ਅਸੀਂ ਹੈਲਪ ਨਹੀਂ ਕਰ ਸਕਦੇ ਕਹਿੰਦੇ ਅਗਰ ਕੋਈ ਨੰਬਰ ਚਾਹੀਦਾ ਤੇ ਅਸੀਂ ਉਹ ਦੇ ਦਿੰਦੇ ਤੁਸੀਂ ਕੰਮ ਕਰਿਓ ਇਸੇ ਨੰਬਰ ਤੇ ਨਾ ਮੈਨੂੰ ਤੁਸੀਂ ਆ 12 ਵਜੇ ਤੋਂ ਬਾਅਦ ਇਸੇ ਨੰਬਰ ਤੇ ਵਟਸਐਪ ਤੇ ਡਾਇਰੈਕਟ ਕਾਲ ਕਰਿਓ ਠੀਕ ਅਸੀਂ ਕੋਈ ਨਾ ਕੋਈ ਤੁਹਾਨੂੰ ਹੈਲਪ ਪਹੁੰਚਾਵਾਂਗੇ ਖੁਦ ਠੀਕ ਹੈ ਆ ਨੰਬਰ ਦਿੱਤਾ ਹੋਇਆ ਸੀ ਨਾ ਪਰ ਇੱਥੇ ਕੋਈ ਲੱਗਦਾ ਨਹੀਂ ਪਿਆ ਮਤਲਬ ਦੱਸਿਆ ਨਹੀਂ ਉਹਨਾਂ ਨੇ ਐਸੇ ਨੰਬਰ ਤੇ ਜਿਹੜੇ ਤੇ ਸਕਾਈਪ ਕੀਤਾ ਇਸੇ ਨੰਬਰ ਤੇ ਤੁਸੀਂ ਡਾਇਰੈਕਟ ਕਾਲ ਕਰਿਓ ਵਟਸਐਪ ਦੀ ਤਾਂ ਅਸੀਂ ਤੁਹਾਨੂੰ ਕੋਈ ਨਾ ਕੋਈ ਹੈਲਪਲਾਈਨ ਨੰਬਰ ਜਾਂ ਕੋਈ ਨਾ ਕੋਈ ਹੈਲਪ ਜਿਹੜੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਠੀਕ ਹੈ ਜੀ ਵਟਸਐਪ ਤੇ ਕਾਲ ਕਰ ਲਿਓ ਵਟਸਐਪ ਤੇ ਕਾਲ ਕਰ ਲਿਓ ਇਸੇ ਨੰਬਰ ਤੇ ਠੀਕ ਹੈ ਉਹ ਫਿਰ ਬੱਚਾ ਦੁੱਧ ਪੀਂਦਾ ਨਾ ਨਾ ਮੈਂ ਸਮਝ ਗਿਆ ਸਮਝ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਤੁਸੀਂ ਦੱਸਿਆ ਤੁਹਾਡੀ ਮੈਡੀਕਲ ਐਮਰਜੈਂਸੀ ਹੈ ਜਾਂ ਤੁਹਾਡਾ ਕਰਫਿਊ ਦਾ ਪਾਸ ਬਣਾਵਾਂਗੇ ਜਾਂ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਦੁੱਧ ਘਰੇ ਪਹੁੰਚਾਵਾਂਗੇ ਮੈਡੀਕਲ ਸਟੋਰ ਵੀ ਆਉਂਦੇ ਖੁੱਲੇ ਨਹੀਂ ਨਾ ਹੈਗੇ ਨਹੀਂ ਨਹੀਂ ਕੋਈ ਨਹੀਂ ਸਰਕਾਰ ਵੱਲੋਂ ਕੁਛ ਹੈਗੇ ਨੇ ਖੁੱਲੇ ਫੰਡੇ ਕੋਲ ਹੈਗਾ ਨਹੀਂ ਨੰਬਰ ਕੋਈ ਜੋ ਵੀ ਸਟੋਰ ਅਸੀਂ ਤੁਹਾਡੇ ਤੱਕ ਘਰੇ ਦੁੱਧ ਪਹੁੰਚਾਵਾਂਗੇ ਹਰ ਹਾਲਤ ਚ ਹਾਂਜੀ ਥੈਂਕ ਯੂ ਮਿਹਰਬਾਨੀ ਮਾਨ ਸਾਹਿਬ ਹੈਲੋ ਸਤਿ ਸ਼੍ਰੀ ਅਕਾਲ ਮਾਨ ਸਾਹਿਬ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਹੈ ਹਾਂਜੀ ਠੀਕ ਠਾਕ ਜੀ ਤੁਸੀਂ ਦੱਸੋ ਤੁਹਾਡੀ ਸਿਹਤ ਕਿੱਦਾਂ ਬਿਲਕੁਲ ਠੀਕ ਹੈ ਜੀ ਬਿਲਕੁਲ ਠੀਕ ਹੈ ਤੁਸੀਂ ਕਿੱਥੋਂ ਬੋਲਦੇ ਹੋ ਪਰਮਾਤਮਾ ਠੀਕ ਹੈ ਹਾਂਜੀ ਸਰ ਮੈਂ ਕਪੂਰਥਲੇ ਤੋਂ ਬੋਲ ਰਿਹਾ ਜੀ ਅਜੇ ਕਪੂਰਥਲੇ ਤੋਂ ਠੀਕ ਹੈ ਡਾਨੀਆਵਾਲ ਤੋਂ ਹਾਂਜੀ ਸਰ ਠੀਕ ਠਾਕ ਹੈ ਜੀ ਘਰ ਹੀ ਰਹਿਣਾ ਕੋਈ ਜਿੰਨਾ ਚਿਰ ਬਹੁਤ ਹੀ ਜ਼ਿਆਦਾ ਜ਼ਰੂਰੀ ਨਾ ਹੋਵੇ ਤਾਂ ਘਰੋਂ ਬਾਹਰ ਨਹੀਂ ਜਾਣਾ ਠੀਕ ਹੈ ਸਰ ਜੀ ਸਰ ਜੀ ਆਪਣੇ ਜਿਹੜਾ ਗੌਰਮੈਂਟ ਵੱਲੋਂ ਕਹਿੰਦੇ ਰਾਸ਼ਨ ਗਰੀਬ ਪਰਿਵਾਰਾਂ ਨੂੰ ਦਿੱਤਾ ਜਾਊਗਾ ਇਹ ਸਰ ਇੱਥੇ ਮੁਹੱਈਆ ਨਹੀਂ ਹੋਇਆ ਆਪਣੇ ਕਪੂਰਥਲੇ ਚ ਕਿਹੜਾ ਪਿੰਡ ਹੈ ਜੀ ਸਰ ਆਪਣਾ ਪਿੰਡ ਆਰੀਆਂਵਾਲ ਜੀ ਜ਼ਿਲ੍ਹਾ ਕਪੂਰਥਲਾ ਤੁਸੀਂ ਕੰਮ ਕਰਿਓ ਇਸੇ ਨੰਬਰ ਤੇ ਨਾ ਬਾਅਦ ਚ ਡਾਇਰੈਕਟ ਕਾਲ ਕਰਿਓ ਠੀਕ ਹੈ ਸਰ ਜੀ ਤੇ ਅਸੀਂ ਤੁਹਾਡੇ ਨਾਲ ਗੱਲ ਕਰਕੇ ਕਪੂਰਥਲੇ ਦੇ ਪ੍ਰਸ਼ਾਸਨ ਨਾਲ ਗੱਲ ਕਰਕੇ ਤੁਹਾਡੇ ਪਿੰਡ ਦਾ ਨਾਮ ਲਿਖਾ ਦਾਂਗੇ ਤੇ ਉਹ ਰਾਸ਼ਨ ਤੁਹਾਨੂੰ ਮਿਲੂਗਾ ਜ਼ਰੂਰ ਸਰ ਜੀ ਹਾਂਜੀ ਕੰਮ ਤੋਂ ਵੀ ਵਿਹਲੇ ਬੈਠੇ ਸਰ ਜੀ ਕਿੰਨੇ ਦਿਨ ਹੋ ਗਏ ਤੇ ਨਹੀਂ ਨਹੀਂ ਕੋਈ ਗੱਲ ਨਹੀਂ ਚਲੋ ਇੱਕ ਆਫਤ ਆਈ ਹੈ ਦੁਨੀਆ ਤੇ ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਭੁੱਖੇ ਰਹੋਗੇ ਮੈਂ ਨਹੀਂ ਚਾਹੁੰਦਾ ਕਿ ਪੰਜਾਬ ਦਾ ਕੋਈ ਵੀ ਜਿਹੜਾ ਵਾਸੀ ਹੈ ਉਹ ਭੁੱਖਾ ਸੌਵੇ ਤੇ ਅਸੀਂ ਤੁਹਾਡੇ ਨਾਲ ਹਾਂ ਇਸ ਸੰਕਟ ਦੇ ਮੌਕੇ ਮੈਂ ਇਸੇ ਕਰਕੇ ਇਹ ਜਿਹੜਾ ਸਕਾਈਪ ਵਾਲਾ ਸ਼ੁਰੂ ਕੀਤਾ ਕਿ ਲੋਕਾਂ ਨਾਲ ਡਾਇਰੈਕਟ ਰਾਬਤਾ ਕਾਇਮ ਹੋ ਸਕੇ ਹਾਂਜੀ ਸਰ ਪੰਜਾਬ ਨੂੰ ਤੁਹਾਡੇ ਤੋਂ ਬਹੁਤ ਆਸ ਹੈ ਜੀ ਮਾਨ ਸਾਹਿਬ ਚਲੋ ਮੈਂ ਤਾਂ ਜੋ ਕਰ ਸਕਦਾ ਬਾਈ ਜੀ ਕਰੀ ਜਾਂਦਾ ਬਾਕੀ ਤਾਂ ਪੰਜਾਬੀ ਜਿਹੜੇ ਨੇ ਉਹ ਪੂਰੀ ਦੁਨੀਆਂ 'ਚ ਵੱਸਦੇ ਨੇ ਘੁੱਗ ਵੱਸਦੇ ਨੇ ਅਤੇ ਸਾਰੇ ਚਾਹੁੰਦੇ ਆ ਕਿ ਪੰਜਾਬ ਦੁਆਰੇ ਪੰਜਾਬ ਬਣ ਜੇ ਜਿਹੜਾ ਪਹਿਲਾਂ ਹਸਤਾ ਖੇਡਦਾ ਰੰਗਲਾ ਪੰਜਾਬ ਸੀ ਅੱਜ ਉਹ ਦਲ ਦਲ 'ਚ ਫਸਿਆ ਹੋਇਆ ਕੋਈ ਗੱਲ ਨਹੀਂ ਪੰਜਾਬ ਬਹੁਤ ਵਾਰੀ ਡਿੱਗਿਆ ਵੀ ਹੈ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਹਾਂਜੀ ਸਰ ਜੀ ਠੀਕ ਹੈ ਸਰ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਹੈ ਜੀ ਠੀਕ ਹੈ ਜੀ ਵਧੀਆ ਕਿੱਥੋਂ ਬੋਲ ਰਹੇ ਹੋ ਬਾਈ ਜੀ ਇਹ ਸਰੀਆਲ ਤੋਂ ਬੋਲਦੇ ਜੀ ਮਨਜੀਤ ਸਿੰਘ ਕਿੱਥੋਂ ਜੀ ਬਠਿੰਡਾ ਜ਼ਿਲ੍ਹੇ ਤੋਂ ਸਰੀਆਲੇ ਤੋਂ ਜੀ ਸਰੀਆਲਾ ਪਿੰਡ ਭਗਤਾ ਭਾਈ ਕੋਲ ਹਾਂਜੀ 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 ਠੀਕ ਠਾਕ ਹੋ ਹਾਂਜੀ ਠੀਕ ਹੈ ਜੀ ਵਧੀਆ ਤੇ ਦੁਕਾਨ ਤੇ ਬੈਠੇ ਹੋ ਕਿਤੇ ਹਾਂਜੀ ਦੁਕਾਨ ਆਪਣੀ ਆਪਦੀ ਘਰੇ ਘਰੇ ਬੈਠੇ ਜੀ
ਅੱਛਾ ਤੇ ਸਾਰੇ ਪਿੰਡ ਚ ਠੀਕ ਠਾਕ ਹੈ ਸਾਰਾ ਕੁਝ, ਕੋਈ ਕੋਈ ਪ੍ਰੋਬਲਮ ਤਾਂ ਨਹੀਂ? ਹਾਂਜੀ ਠੀਕ ਹੈ ਜੀ, ਸਿਲੰਡਰ ਲੈਣ ਗਏ ਸੀ ਪਰ ਸਿਲੰਡਰ ਇਹਨਾਂ ਨੇ ਉਹ ਤਾਂ ਕਹਿੰਦੇ ਘਰੇ ਘਰੋ ਘਰੀ ਮਿਲੂਗਾ ਘਰੋ ਘਰੇ, ਉੱਥੇ ਜਾਂਚੀ ਚ ਜਾਣ ਤੇ ਵੀ ਬਹੁਤ ਪਰੇਸ਼ਾਨ ਕੀਤਾ ਜੀ ਇਹਨਾਂ ਨੇ। ਅੱਛਾ ਹਾਂਜੀ, ਕਿਹੜਾ ਕਿਹੜਾ ਸੈਂਟਰ ਪੈਂਦਾ ਤੁਹਾਨੂੰ ਸਿਲੰਡਰ ਵਾਸਤੇ? ਭਗਤਾ ਭਾਈ ਜੀ। ਅੱਛਾ ਭਗਤਾ ਭਾਈ ਕਾ ਪੈਂਦਾ। ਹਾਂਜੀ। ਤੇ ਕੋਈ ਪ੍ਰਸ਼ਾਸਨ ਦੇ ਨੰਬਰ ਨਹੀਂ ਹੈਗੇ ਤੁਹਾਡੇ ਕੋਲ, ਕੋਈ SDM ਦੇ ਜਾਂ ਤਹਿਸੀਲਦਾਰ ਦੇ ਵਗੈਰਾ? ਨਹੀਂ, ਉਹਨਾਂ ਨੇ ਗੱਲ ਕਰੀ ਸੀ, ਅਸੀਂ ਉਹਨਾਂ ਨੂੰ ਇੱਥੇ ਕੱਲ ਗੱਡੀ ਆਈ ਸੀਗੀ ਇੱਥੇ ਵੰਡਣ ਸਿਲੰਡਰ ਸਾਡੇ, ਅਸੀਂ ਇਹਨਾਂ ਨੂੰ ਕੱਲ ਇਹਨਾਂ ਨੂੰ ਸਿਲੰਡਰ, ਇਹ ਕਹਿੰਦੇ ਵੀ ਕੱਲ ਨੂੰ ਅੱਜ ਸਿਲੰਡਰ ਖਤਮ ਹੋ ਵੀ ਅੱਜ ਦੇ ਨਹੀਂ ਸਕਦੇ, ਅਸੀਂ ਕੱਲ ਨੂੰ ਇੱਥੇ ਮਿਲੂਗਾ ਘਰ ਘਰ ਆ ਕੇ ਅਸੀਂ ਘਰ ਘਰ। ਇਨ ਕੇਸ ਨਾ ਵੀ ਹੋਏ, ਕਿਉਂਕਿ ਸਾਰਾ ਇੰਡੀਆ ਲੋਕਡਾਊਨ ਹੈ, ਕਿਉਂਕਿ ਪਿੱਛੋਂ ਸਪਲਾਈ ਸ਼ਾਇਦ ਕੱਟ ਗਈ ਹੋਵੇ, ਤਾਂ ਆਪਣੇ ਕੋਲ ਪਾਥੀਆਂ, ਆਪਣੇ ਕੋਲ ਲੱਕੜਾਂ ਛਟੀਆਂ ਹੈਗੀਆਂ ਨੇ ਭਗਤ ਭਾਈ ਕਾਲੇ ਪਾਸੇ, ਤਾਂ ਨਰਮਾ ਵੀ ਬਹੁਤ ਹੁੰਦਾ ਹੈ। ਨਹੀਂ ਹੈ ਨੀ, ਇਹ ਹੁੰਦਾ ਨੀ, ਨਰਮਾ ਕਿੱਥੇ ਜੀ ਇੱਧਰ, ਪਾਥੀਆਂ ਤਾਂ ਹੋਣਗੀਆਂ, ਗਹਾਰੇ ਤਾਂ ਹਰੇਕ ਪਿੰਡ ਚ ਲੱਗੇ ਹੁੰਦੇ ਨੇ। ਇਹ ਤਾਂ ਜੀ ਨੀ, ਪਤਾ ਕੀ ਗੱਲ ਹੈ ਜੀ, ਮੁੜ ਕੇ ਉੱਥੇ ਜੋ ਸਿਲੰਡਰ ਇਹਨਾਂ ਕੋਲ ਸਪਲਾਈ ਸੀਗੀ, ਉੱਥੇ ਏਜੰਸੀ ਦੇ ਵਿੱਚ ਜਾਣ ਦੇ ਵਿੱਚ ਵੀ ਇਹਨਾਂ ਨੇ ਹੈਰਾਨ ਬਹੁਤ ਕੀਤਾ ਜੀ। ਦੇਖੋ ਪਤਾ ਕੀ ਹੈ ਭਾਈ ਜੀ, ਐਮਰਜੈਂਸੀ ਹੈ, ਉਹ ਅਫਸਰਾਂ ਤੋਂ ਵੀ ਇੰਨੇ ਫੋਨ ਨਹੀਂ ਸੁਣੇ ਜਾਂਦੇ ਜਿੰਨਾ ਲੋਕ ਪੈਨਿਕ ਹੋ ਗਏ। ਕੋਈ ਗੱਲ ਨੀ, ਘਬਰਾਉਣ ਦੀ ਲੋੜ ਨੀ, ਇਨ ਕੇਸ ਜੇ ਪਾਥੀਆਂ ਨਾਲ ਚੁੱਲਾ ਦੂਜਾ ਚਲਾਉਣਾ ਪੈ ਜਾਏ ਤਾਂ ਉਹ ਚਲਾ ਲਾਂਗੇ, ਪਰ ਘਰੋਂ ਬਾਹਰ ਨਾ ਨਿਕਲਿਓ ਕਿਰਪਾ ਕਰਕੇ, ਕਿਉਂਕਿ ਘਰੋਂ ਬਾਹਰ ਮੌਤ ਨੂੰ ਸੱਦਾ ਦੇਣ ਦੇ ਬਰਾਬਰ ਹੈ। ਹਾਂਜੀ ਹਾਂਜੀ, ਇਹ ਤਾਂ ਹੈ, ਠੀਕ ਹੈ ਨਾ। ਲੋਕਾਂ ਨੂੰ ਵੀ ਸਾਰਿਆਂ ਨੂੰ ਦੱਸੋ ਮੈਂ ਤੁਹਾਡੇ ਨਾਲ ਸੰਪਰਕ 'ਚ ਹਾਂ, ਕੋਈ ਮੈਡੀਕਲ ਐਮਰਜੈਂਸੀ ਹੋਵੇ ਜਾਂ ਕੋਈ ਹੋਰ ਤਾਂ ਇਸੇ ਨੰਬਰ 'ਤੇ ਡਾਇਰੈਕਟ ਕਾਲ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਥੈਂਕ ਯੂ, ਓਕੇ। ਸਤਿ ਸ਼੍ਰੀ ਅਕਾਲ ਮਾਨ ਸਾਹਿਬ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੈਂ ਅੰਮ੍ਰਿਤਸਰ ਤੋਂ ਬੋਲਦਾ ਪਿਆ। ਜੀ ਜੀ ਬੋਲੋ। ਇੱਥੇ ਵੀ ਥੋੜਾ ਨਾ ਕਾਫੀ ਮੇਰੀ ਹੈ ਜੀ, ਚਲੋ ਦੱਸਿਆ ਵੀ ਏਦਾਂ ਦਾ ਲੋਕਾਂ ਵਾਸਤੇ ਫੈਸਿਲਿਟੀਆਂ ਦਿੱਤੀਆਂ ਗਈਆਂ ਲੋਕਡਾਊਨ ਕਰਨ, ਵਧੀਆ ਆ ਲੋਕਡਾਊਨ ਕਰਤਾ, ਸਾਰੀ ਕੰਟਰੀ ਬੰਦ ਕੀਤੀ ਆ ਵੀ ਲੋਕਾਂ ਦੀ ਸੇਫਲੀ ਵਾਸਤੇ, ਤਾਂ ਆਈ ਹੋਪ ਵਧੀਆ ਕੰਮ ਹੋਏਗਾ ਇਹਨਾਂ, ਜਿਹੜਾ 21 ਦਿਨ ਦਾ ਹੋਰ ਲੋਕਡਾਊਨ ਵਧਾਇਆ ਉਹਨਾਂ ਵੀ ਥੋੜਾ ਇਫੈਕਟ ਪਏਗਾ, ਥੋੜਾ ਜਿਹੀ ਸੇਫ ਰਹਿਣਗੇ, ਸਾਰੇ ਘਰਾਂ 'ਚ ਬੰਦ ਆ, ਲੇਕਿਨ ਜਿਹੜੇ ਲੋ ਲੈਵਲ ਦੇ ਲੋਕ ਆ, ਗਰੀਬ ਲੋਕ ਆ, ਉਹਨਾਂ ਵਾਸਤੇ ਕੋਈ ਫੈਸਿਲਿਟੀ ਨਹੀਂ ਹੈ, ਤਾਂ ਜ਼ਮੀਨੀ ਪੱਧਰ ਤੇ ਪਹੁੰਚ ਕਾਫੀ ਪ੍ਰੋਬਲਮ ਹੈ ਇਹਦੇ ਵਾਸਤੇ। ਦੇਖੋ ਮੈਨੂੰ ਤੁਸੀਂ ਇਸ ਫੋਨ ਤੇ ਨਾ ਡਾਇਰੈਕਟ ਕਾਲ ਕਰ ਲਿਓ, ਤੁਸੀਂ ਸਾਨੂੰ ਦੱਸ ਦਿਓ ਆਪਣੇ ਮੁਹੱਲੇ ਦਾ ਨਾਮ ਜਾਂ ਜਿਹੜਾ ਕੋਈ ਜਿੱਥੇ ਤੁਸੀਂ ਤੁਹਾਨੂੰ ਲੱਗਦਾ ਕਿ ਲੋਕ ਜਿਹੜੇ ਨੇ ਰਾਸ਼ਨ ਵੱਲੋਂ ਜਾਂ ਮੈਡੀਕਲ ਵੱਲੋਂ ਦੁਖੀ ਨੇ, ਤਾਂ ਅਸੀਂ ਜ਼ਰੂਰ ਅੰਮ੍ਰਿਤਸਰ ਦੇ ਪ੍ਰਸ਼ਾਸਨ ਨਾਲ ਗੱਲ ਕਰਕੇ ਤੁਹਾਡੇ ਤੱਕ ਉਹ ਫੈਸਿਲਿਟੀਆਂ ਪਹੁੰਚਾਵਾਂਗੇ। ਸੰਗਰੂਰ ਅਤੇ ਬਰਨਾਲਾ ਦੇ ਵਿੱਚ ਤਾਂ ਅਸੀਂ ਕੋਈ ਜ਼ਿਆਦਾ ਸ਼ਿਕਾਇਤਾਂ ਨਹੀਂ ਆ ਰਹੀਆਂ, ਅਤੇ ਅਸੀਂ ਰਾਸ਼ਨ ਵੀ ਘਰੋ ਘਰ ਪਹੁੰਚਾ ਰਹੇ ਹਾਂ, ਆਟਾ ਅਤੇ ਦਾਲ ਵਗੈਰਾ ਅਤੇ ਸਬਜ਼ੀ ਵਗੈਰਾ, ਅਤੇ ਤੁਸੀਂ ਸਾਨੂੰ ਇਸ ਨੰਬਰ 'ਤੇ ਡਾਇਰੈਕਟ ਕਾਲ ਕਰ ਲਿਓ 10 ਮਿੰਟਾਂ ਬਾਅਦ। ਹਾਂ ਜੱਸੂ, ਕਿਵੇਂ? ਠੀਕ ਹੈ। ਹਾਂਜੀ ਸਰ ਜੀ, ਠੀਕ ਠਾਕ ਜੀ, ਤੁਸੀਂ ਦੱਸੋ ਠੀਕ ਠਾਕ ਜੀ? ਵਧੀਆ। ਪਿੰਡ 'ਚ ਕਿਵੇਂ? ਠੀਕ ਹੈ, ਕੋਈ ਐਮਰਜੈਂਸੀ ਤਾਂ ਨਹੀਂ? ਨਹੀਂ ਨਹੀਂ ਸਰ ਜੀ, ਪਿੰਡ 'ਚ ਠੀਕ ਆ ਜੀ, ਬਸ ਐਂ ਸੌਦੇ ਪੱਤੇ ਦਾ ਜੀ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਗਾ, ਇੱਕ ਜੀ ਸਬਜ਼ੀਆਂ ਸੁਬਜ਼ੀਆਂ ਜਿਵੇਂ ਲੋਕਾਂ ਨੂੰ, ਗਰੀਬਾਂ ਨੂੰ ਬੜਾ ਔਖਾ ਹੋਇਆ ਪਿਆ ਜੀ। ਤੁਹਾਨੂੰ ਮੇਰੇ ਕੋਲ SDM ਦਾ ਨੰਬਰ ਜਾਂ ਕੋਈ ਹੈਲਪਲਾਈਨ ਨੰਬਰ ਨਹੀਂ ਹੈਗੇ ਤੁਹਾਡੇ ਕੋਲ? ਮੇਰੇ ਕੋਲ ਹੈਗਾ ਜੀ, ਉਹ ਤਾਂ ਮੈਂ ਕਾਲ ਕਰ ਦਿੰਦਾ ਫਿਰ ਸਰ ਜੀ। ਹਾਂ ਕਰੋ, ਕਰਕੇ ਕਾਲ ਬਲਕੇ ਪਹੁੰਚਾਓ, ਅਤੇ ਆਪ ਵੀ ਸੇਫ ਰਹੋ, ਅਤੇ ਮਤਲਬ ਸੰਗਰੂਰ ਅਤੇ ਬਰਨਾਲਾ ਜ਼ਿਲ੍ਹੇ 'ਚ ਤਾਂ ਸਭ ਤੋਂ ਪੰਜਾਬ ਦੇ ਵਿੱਚ ਸਭ ਤੋਂ ਵਧੀਆ ਜਿਹੜੇ ਪ੍ਰਬੰਧ ਨੇ ਉਹ ਸੰਗਰੂਰ ਬਰਨਾਲਾ ਜ਼ਿਲ੍ਹੇ ਦੇ ਨੇ। ਹਾਂਜੀ ਹਾਂਜੀ ਸਰ ਜੀ, ਇਹ ਤਾਂ ਹੈ ਜੀ। ਹਾਂ ਠੀਕ ਹੈ ਨਾ ਸਰ ਜੀ, ਕੋਈ ਕੋਈ ਦਿੱਕਤ ਹੋਵੇ ਤਾਂ ਸੁੱਖੀ ਨਾਲ ਗੱਲ ਕਰ ਲਈ। ਠੀਕ ਹੈ ਸਰ ਜੀ, ਮੈਂ ਕਰ ਲੂੰਗਾ ਜੀ, ਜਾਂ ਫਿਰ ਇਸੇ ਨੰਬਰ 'ਤੇ ਡਾਇਰੈਕਟ ਵੀ ਕਾਲ ਕਰ ਸਕਦੇ। ਠੀਕ ਹੈ ਸਰ ਜੀ, ਕੋਈ ਨਾ ਜੀ। ਤੁਹਾਡੇ ਬ੍ਰਦਰ ਦਾ ਫੋਨ ਆਇਆ ਸੀਗਾ ਤੇ ਉਹ ਕਹਿੰਦੇ ਸੀਗੇ ਉਹਨਾਂ ਦੀ ਕੰਪਨੀ ਦੀ ਕੋਈ ਤਨਖਾਹ ਦਾ, ਉਹ ਆਪਾਂ ਬਾਅਦ 'ਚ ਕਰ ਲਾਂਗੇ ਗੱਲ। ਠੀਕ ਹੈ ਸਰ ਜੀ, ਕੋਈ ਨਾ ਜੀ। ਓਕੇ ਜੱਸ, ਓਕੇ, ਥੈਂਕ ਯੂ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ? ਹਾਂ ਸਰ ਜੀ, ਠੀਕ ਠਾਕ ਸਰ ਜੀ, ਮੈਂ ਮਨੀਲਾ ਤੋਂ ਰੈਸਟਾਂ ਫਿਲਪਾਈਨ ਤੋਂ। ਅੱਛਾ ਜੀ, ਅੱਛਾ, ਕਿਵੇਂ ਠੀਕ ਹੋ ਉੱਥੇ? ਹਾਂਜੀ ਸਰ ਜੀ, ਇੱਥੇ ਵੀ ਪੰਜਾਬ ਵਾਂਗੂ ਸੇਮ ਹੀ ਹੈ, ਲੱਕਦੌਨੀ ਹੈ ਜੀ। ਉਹ ਤਾਂ ਪੂਰੀ ਦੁਨੀਆ 'ਚ ਹੀ ਹੈ ਜੀ। ਹਾਂਜੀ, ਪੂਰੇ ਦੁਨੀਆ 'ਚ ਹੀ ਹੈ, ਅਤੇ ਬਾਕੀ ਮੈਨੂੰ ਬਹੁਤ ਮਾਣ ਆ ਤੁਹਾਡੇ 'ਤੇ ਜੀ, ਪ੍ਰਾਊਡ ਆਫ ਯੂ। ਧੰਨਵਾਦ ਜੀ, ਜੋ ਡਿਊਟੀ ਲਾਈ ਹੈ ਪਰਮਾਤਮਾ ਨੇ ਕਰੀ ਹੈ। ਹਾਂਜੀ ਸਰ ਜੀ, ਬਹੁਤ ਤੁਹਾਡੇ ਵਧੀਆ ਕੰਮ ਨੇ, ਮੈਂ ਤੁਹਾਨੂੰ ਫਸਟ ਟਾਈਮ ਮਿਲਿਆ, ਜੋ ਤੁਸੀਂ ਫਸਟ ਟਾਈਮ MP ਬਣੇ ਸੀ, ਖੋਸਾ ਖੋਸਮ ਦੀ ਰਾਏ ਸੀ ਤੁਸੀਂ? ਹਾਂਜੀ, ਮੋਗੇ ਕੋਲੇ। ਹਾਂਜੀ ਹਾਂਜੀ ਹਾਂਜੀ, ਤੁਸੀਂ ਉੱਥੇ ਮੈਂ ਤੁਹਾਨੂੰ ਮਿਲਿਆ ਸਾਂ, ਅਤੇ ਬਾਕੀ ਸਰ ਜੀ ਮੈਂ ਤੁਹਾਡਾ ਨਾ ਵਿਚਾਰ ਸਾਂਝਾ ਕਰਨਾ ਹੈ, ਜਿਹੜਾ ਪੰਜਾਬ ਪੁਲਿਸ ਚਲੋ ਸੋਹਣਾ ਕੰਮ ਕਰ ਰਹੀ ਹੈ, ਚਲੋ ਕੋਵਿਡ 19 ਦੇ ਚੱਲਦਿਆਂ ਲੱਕਡਾਊਨ ਕੀਤਾ ਵਾ, ਬਹੁਤ ਵਧੀਆ ਕੰਮ ਕਰ ਰਹੀ ਹੈ,
ਪਰ ਪਿਓਵਾਂ ਸਮਾਨ ਮਾਤਾਵਾਂ ਤੇ ਡਾਂਗਾ ਵਾਲੇ ਯਾਰ ਚੰਗਣ ਲੱਗ ਰਿਹਾ ਸਰ ਜੀ ਮੇਰੀ ਕੱਲ ਡੀਜੀਪੀ ਨਾਲ ਗੱਲ ਹੋਈ ਹੈ ਮੈਂ ਕਿਹਾ ਵੀ ਬਜ਼ੁਰਗਾਂ ਨੂੰ ਮਾਵਾਂ ਨੂੰ ਭੈਣਾਂ ਨੂੰ ਕੋਈ ਉਹਨਾਂ ਤੇ ਤਸ਼ੱਦਦ ਨਹੀਂ ਕਰਨਾ ਹਾਂ ਜੇ ਕੋਈ ਮਨ ਚਲਾ ਹੁੱਲੜਬਾਜ਼ੀ ਕਰਨਾ ਆਉਂਦਾ ਵੈਸੇ ਤਾਂ ਮੁੰਡਿਆਂ ਤੇ ਵੀ ਨਹੀਂ ਕਰਨਾ ਪਰ ਜੇ ਕੋਈ ਵਾਰ ਵਾਰ ਆ ਕੇ ਜਾਂ ਕੋਈ ਜਾਣ ਬੁੱਝ ਕੇ ਕਰਫੂ ਤੋੜਨ ਦੀ ਕੋਸ਼ਿਸ਼ ਕਰਦਾ ਉਹਦੇ ਨਾਲ ਭਾਵੇਂ ਥੋੜ੍ਹੀ ਸਖਤਾਈ ਕਰ ਲਓ ਪਰ ਤੁਸੀਂ ਇੱਦਾਂ ਜ਼ਾਲਮ ਨਾ ਬਣੋ ਕਿ ਉਹਨਾਂ ਨੂੰ ਲੰਮੇ ਪਾ ਕੇ ਤੁਸੀਂ ਉਹਨਾਂ ਦੇ ਪੈਰਾਂ ਦੀਆਂ ਤਲੀਆਂ ਕੁੱਟ ਰਹੇ ਹੋ ਡੰਡੇ ਮਾਰ ਰਹੇ ਹੋ ਜਾਂ ਫਿਰ ਬਜ਼ੁਰਗਾਂ ਤੋਂ ਦੰਡ ਬੈਠਕਾਂ ਕਢਾ ਰਹੇ ਹੋ ਇਹ ਗਲਤ ਗੱਲ ਹੈ ਹਾਂਜੀ ਸਰ ਜੀ ਕਿਉਂਕਿ ਹਾਂ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ ਜੋ ਉਹਨਾਂ ਦੀ ਸਜ਼ਾ ਬਣਦੀ ਚਲਾਣ ਹੁੰਦਾ ਚਲਾਣ ਕੱਟੋ ਪਰ ਕੁੱਟਣਾ ਬਿਲਕੁਲ ਮਾੜੀ ਗੱਲ ਨਹੀਂ ਲੋਕ ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਇਹ ਕੱਲ੍ਹ ਤੋਂ ਇਹ ਪੰਜਾਬ ਪੁਲਿਸ ਨੂੰ ਇਹ ਚਲੇ ਗਏ ਨੇ ਆਦੇਸ਼ ਤੇ ਮੇਰੀ ਡੀਜੀਪੀ ਨਾਲ ਗੱਲ ਹੋ ਗਈ ਸੀ ਬਸ ਸਰ ਜੀ ਤਾਂ ਮੈਨੂੰ ਤੁਹਾਡੇ ਤੇ ਇਹੀ ਮੈਂ ਤੁਹਾਡੇ ਨਾਲ ਵਿਚਾਰ ਸਾਂਝਾ ਕਰਨਾ ਸੀਗਾ ਜੀ ਤੇ ਬਹੁਤ ਚੰਗਾ ਲੱਗਾ ਜੀ ਹਾਂਜੀ ਹਾਂਜੀ ਬਹੁਤ ਚੰਗਾ ਲੱਗਾ ਜੀ ਅਸੀਂ ਫਿਲਪਾਈਨ ਚ ਬੈਠੇ ਅਸੀਂ ਵੀ ਇੱਥੇ ਜੂਝ ਰਹੇ ਜੀ ਇੱਥੇ ਕਿਸੇ ਕੋਈ ਰਿਸ਼ਤੇਦਾਰ ਨੂੰ ਤੁਹਾਡੇ ਪੰਜਾਬ ਦੇ ਵਿੱਚ ਇੱਥੇ ਕੋਈ ਪਰਿਵਾਰ ਦੇ ਮੈਂਬਰ ਨੂੰ ਜਾਂ ਕੋਈ ਐਮਰਜੈਂਸੀ ਹੋਵੇ ਇਸੇ ਨੰਬਰ ਤੇ ਤੁਸੀਂ ਮੇਰੇ ਨਾਲ ਡਾਇਰੈਕਟ ਕਾਲ ਵੀ ਕਰ ਸਕਦੇ ਠੀਕ ਹੈ ਸਰ ਜੀ ਠੀਕ ਹੈ ਸਾਨੂੰ ਸਰ ਮੈਨੂੰ ਤਾਂ ਤੁਹਾਡੇ ਤੇ ਵੈਸੇ ਬੜਾ ਮਾਣ ਆ ਜੀ ਮੈਂ ਤੁਹਾਡਾ ਬਹੁਤ ਤਗੜਾ ਫੈਨ ਆ ਜੀ ਕਿਉਂਕਿ ਤੁਸੀਂ ਜੋ ਕਰ ਰਹੇ ਜੀ ਨਾ ਮੇਰੀ ਇਹੀ ਵਿਸ਼ਾ ਕਿ 2022 ਦੇ ਵਿੱਚ ਤੁਹਾਨੂੰ ਸੀਐਮ ਦੇ ਰੂਪ ਚ ਵੇਖੀਏ ਬੜਾ ਸੋਹਣਾ ਲੱਗੂਗਾ ਜੀ ਪਰਮਾਤਮਾ ਜੀ ਉਹ ਤਾਂ ਤੁਸੀਂ ਸੀਐਮ ਹੋ ਜੀ ਸਾਰੇ ਸੀਐਮ ਹੋ ਤੁਸੀਂ ਪਾਵਰ ਲੋਕਾਂ ਦੀ ਹੁੰਦੀ ਹੈ ਲੋਕਾਂ ਕੋਲ ਹੀ ਰਹਿਣੀ ਚਾਹੀਦੀ ਸਰ ਤੁਹਾਡੀ ਇਹੀ ਗੱਲ ਤਾਂ ਦੀਵਾਨਾ ਕਰ ਦਿੰਦੀ ਹੈ ਜੀ ਤੁਸੀਂ ਆਹ ਗੱਲ ਕਹਿੰਦੇ ਜੀ ਮੰਤਰੀ ਕੋਈ ਵੀ ਗੱਲ ਨਹੀਂ ਕਹਿੰਦਾ ਜੋ ਤੁਸੀਂ ਕਹਿ ਜਾਂਦੇ ਜੀ ਕੰਮ ਕਰੀ ਜਾਂਦੇ ਜੀ ਜੋ ਪਰਮਾਤਮਾ ਨੇ ਡਿਊਟੀ ਲਾਈ ਹੈ ਤੇ ਮੈਂ ਇਸੇ ਵਿਸ਼ੇ ਸਰ ਤੁਹਾਡੇ ਨਾਲ ਗੱਲ ਕਰਨੀ ਬਸ ਚਲੋ ਤੁਸੀਂ ਪਹਿਲਾਂ ਕੰਟਰੋਲ ਕਰ ਲਿਆ ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕੀਤੀ ਡਾਇਰੈਕਟ ਗੱਲ ਕੀਤੀ ਕਿਸੇ ਐਮਪੀ ਨਾਲ ਗੱਲ ਕੀਤੀ ਮਨ ਖੁਸ਼ ਹੋਇਆ ਪਹਿਲੀ ਵਾਰ ਕਿਸੇ ਐਮਪੀ ਨੂੰ ਰੂਬਰੂ ਦੇਖਿਆ ਜੀ ਧੰਨਵਾਦ ਜੀ ਉਹ ਤਾਂ ਹਜੇ ਵੀ ਨਹੀਂ ਲੋਕਾਂ ਦੇ ਨੇੜੇ ਲੱਗਦੇ ਉਹ ਤਾਂ ਕੁੰਡੇ ਬੰਦ ਕਰਕੇ ਮੇਰੇ ਖਿਆਲ 'ਚ ਬਹਿ ਗਏ ਮੰਤਰੀ ਸਾਰੇ ਤੇ ਸੰਕਟ ਦੇ ਮੌਕੇ ਲੋਕਾਂ ਨਾਲ ਭਾਵੇਂ ਟੈਕਨੋਲੋਜੀ ਦੇ ਥਰੂ ਗੱਲ ਕਰੋ ਪਰ ਗੱਲ ਕਰਨੀ ਚਾਹੀਦੀ ਹੈ ਲੋਕਾਂ ਦੀ ਹੁਣ ਮੈਂ ਘੰਟਾ ਹੋ ਗਿਆ ਬਹੁਤ ਸਾਰੇ ਲੋਕਾਂ ਦੀਆਂ ਮੁਸ਼ਕਲਾਂ ਦਾ ਮੈਨੂੰ ਪਤਾ ਲੱਗਿਆ ਮੈਂ ਉਹਨਾਂ ਨਾਲ ਗੱਲ ਕਰੂੰਗਾ ਹੁਣ ਬਾਅਦ 'ਚ ਡਾਇਰੈਕਟ ਗੱਲ ਕਰੂੰਗਾ ਕੋਈ ਕਾਨਪੁਰ ਫਸਿਆ ਬੈਠਾ ਟਰੱਕ ਡਰਾਈਵਰ ਨੇ ਕੋਈ ਕੋਈ ਕਿਤੇ ਫਸੇ ਬੈਠੇ ਨੇ ਕੋਈ ਕਿਸੇ ਨੂੰ ਕੋਈ ਦਵਾਈ ਨਹੀਂ ਮਿਲ ਰਹੀ ਮੈਂ ਪ੍ਰਸ਼ਾਸਨ ਨਾਲ ਗੱਲ ਕਰਕੇ ਉਹ ਸਾਰਾ ਪ੍ਰੋਵਾਈਡ ਕਰਾਊਂਗਾ ਜੀ ਸਰ ਕੇਜਰੀਵਾਲ ਸਰ ਨੇ ਹੁਕਮ ਦਿੱਤੇ ਤੇ 2 ਦਿਨਾਂ ਬਾਅਦ ਹਰ ਇੱਕ ਦੇ ਅਕਾਊਂਟ 'ਚ ਪੈਸੇ ਵੀ ਚੱਲ ਗਏ ਰਾਸ਼ਨ ਪਹੁੰਚ ਗਿਆ ਤੇ ਕੈਪਟਨ ਸਾਹਿਬ ਨੇ ਅਜੇ ਤੱਕ ਕੋਈ ਕੱਲੇ ਹੁਕਮ ਹੀ ਆ ਬਟ ਹੋਇਆ ਕੁਛ ਨਹੀਂ ਗਾ ਪਿਛਲੇ 24 ਘੰਟਿਆਂ ਤੋਂ ਮੈਂ ਕੋਸ਼ਿਸ਼ ਕਰ ਰਿਹਾ ਕੈਪਟਨ ਸਾਹਿਬ ਨੂੰ 5 ਵਾਰੀ ਫੋਨ ਕਰ ਲਿਆ ਕਿ ਕਿਰਪਾ ਕਰਕੇ ਮੇਰੇ ਨਾਲ ਕੋਈ ਗੱਲ ਕਰ ਲਈ ਪਰ ਹਜੇ ਤੱਕ ਕੋਈ ਗੱਲ ਨਹੀਂ ਕੀਤੀ ਇੱਕ ਵਾਰੀ ਫਿਰ ਟਰਾਈ ਕਰੂੰਗਾ ਮੈਂ ਜੇ ਕਿਤੇ ਕੈਪਟਨ ਸਾਹਿਬ ਮੇਰੇ ਨਾਲ ਗੱਲ ਕਰ ਲੈਣ ਬਾਕੀ ਸਰ ਜੀ ਤੁਹਾਨੂੰ ਸਾਨੂੰ ਤਾਂ ਤੁਹਾਡੇ ਤੇ ਮਾਣ ਆ ਜੀ ਕੋਈ ਗੱਲ ਨਹੀਂ ਹੈ ਸਭ ਕੁਝ ਹੈ ਜੀ ਸਾਨੂੰ ਤੁਹਾਡੇ ਤੇ ਮਾਣ ਹੈ ਜੀ ਧੰਨਵਾਦ ਹਾਂਜੀ ਸਰ ਜੀ ਮੈਂ ਮਿੰਟੂ ਮਨੀਲਾ ਫਿਲਪਾਈਨ ਤੁਹਾਡੇ ਨਾਲ ਗੱਲ ਕੀਤੀ ਸਰ ਧੰਨਵਾਦ ਧੰਨਵਾਦ ਓਕੇ ਸਰ ਜੀ ਧੰਨਵਾਦ ਜੀ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਵੀਰ ਜੀ ਠੀਕ ਠਾਕ ਹੋ ਹਾਂਜੀ ਹਾਂਜੀ ਠੀਕ ਹੈ ਵੀਰ ਜੀ ਤੁਸੀਂ ਸੁਣਾਓ ਵਧੀਆ ਵਧੀਆ ਕਿੱਥੇ ਬੋਲਦੇ ਹੋ ਅਸੀਂ ਵੀਰ ਜੀ ਮਲੋ ਤੋਂ ਅੱਛਾ ਮਲੋ ਤੋਂ ਹਾਂਜੀ ਹਾਂਜੀ ਤੇ ਮੈਂ ਇਹੀ ਗੱਲ ਕਰਨੀ ਸੀਗੀ ਜਿਹੜਾ ਤੁਸੀਂ ਇੱਕ ਤਾਂ ਬਹੁਤ ਵਧੀਆ ਜਿਹੜਾ ਤੁਸੀਂ ਚਲਾਇਆ ਹੈ ਨਾ ਵੀਡੀਓ ਕਾਲ ਵਾਲਾ ਹਿਸਾਬ ਕਿਤਾਬ ਹੈ ਆਮ ਬੰਦਾ ਗੱਲ ਕਰ ਸਕਦਾ ਹੈ ਨਾ ਕਿਸੇ ਹੋਰ ਐਮਪੀ ਨੇ ਮੈਨੂੰ ਲੱਗਦਾ ਨਹੀਂ ਵੀ ਕਿਸੇ ਨੇ ਸ਼ੁਰੂ ਕੀਤਾ ਹੋਊਗਾ ਪਰ ਇੱਕ ਦੋ ਚੀਜ਼ਾਂ ਨੇ ਜਿਹੜੀਆਂ ਆਈ ਥਿੰਕ ਆਪਣੀਆਂ ਗੌਰਮੈਂਟਸ ਵਧੀਆ ਕਰ ਸਕਦੀ ਸੀਗੀ ਜਾਂ ਹੁਣ ਵੀ ਕਰ ਸਕਦੀ ਹੈ ਨਾ ਪਹਿਲੀ ਗੱਲ ਤਾਂ ਜਿੰਨਾ ਇਹਨਾਂ ਨੇ ਸਖਤਾਈ ਕੀਤੀ ਹੋਈ ਆ ਜਿਹੜੇ ਹਿਸਾਬ ਦੇ ਨਾਲ ਆਹ ਨਿਊਜ਼ ਆ ਰਹੀ ਆ ਅੰਮ੍ਰਿਤਸਰ ਦੇ ਵਿੱਚ ਇੱਕ ਬੰਦਾ ਆਪਦੀ ਵਾਈਫ ਦੇ ਲਈ ਮੈਡੀਸਨ ਲੈ ਕੇ ਲੈਣ ਚੱਲਿਆ ਸੀਗਾ ਇਹਨਾਂ ਨੇ ਉਹਦਾ ਨੱਕ ਹੀ ਤੋੜਤਾ ਹੈ ਨਾ ਸੋ ਇਹ ਚੀਜ਼ਾਂ ਆਈ ਥਿੰਕ ਚਾਹੇ ਆਪਣੇ PM ਵੀ ਕਹਿ ਸਕਦੇ ਸੀਗੇ ਸਪੀਚ ਦੇ ਵਿੱਚ ਕਿ ਮੈਡੀਸਨ ਵਾਲਿਆਂ ਨੂੰ ਨਾ ਤੰਗ ਕਰਿਓ ਤੇ ਇੱਕ ਕੇਸ ਇਹ ਵੀ ਆਇਆ ਕਿ ਪੁਲਿਸ ਵਾਲੇ ਨੇ ਫਾਇਰ ਬ੍ਰਿਗੇਡ ਵਾਲਾ ਹੀ ਕੁੱਟਤਾ ਹੈ ਨਾ ਸੋ ਇਹ ਚੀਜ਼ਾਂ ਨੇ ਜਿਹੜੀਆਂ ਆਈ ਥਿੰਕ ਜਦੋਂ ਅਨਾਊਂਸਮੈਂਟਾਂ ਕਰਦੇ ਨੇ ਆਪਣੇ PM ਜਾਂ CM ਇਹ ਕਹਿ ਸਕਦੇ ਨੇ ਤੇ ਦੂਸਰੇ ਨੰਬਰ ਤੇ ਰਾਸ਼ਨ ਨਹੀਂ ਕਿਸੇ ਕੋਲ ਪਹੁੰਚ ਰਿਹਾ ਸਾਡੇ ਉਰੇ ਵੀ ਨਹੀਂ ਉਰੇ ਮਲੋ ਦੇ ਵਿੱਚ ਚਲੋ ਸਾਡੇ ਕੋਲ ਤਾਂ ਹੈਗਾ ਪਰ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਕੁਛ ਨਹੀਂ ਪਹੁੰਚ ਰਿਹਾ ਕੰਮ ਕਰਿਓ ਬਾਈ ਜੀ ਅੱਜ ਕੱਲ੍ਹ ਤਾਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਮੈਂ ਕੱਲ੍ਹ ਇਸੇ ਸਿਲਸਿਲੇ 'ਚ DGP ਨਾਲ ਗੱਲ ਕੀਤੀ ਸੀ ਮੈਂ ਕਿ ਬਜ਼ੁਰਗਾਂ ਨੂੰ ਮਾਵਾਂ ਨੂੰ ਭੈਣਾਂ ਨੂੰ ਤੁਸੀਂ ਡੰਡ ਬੈਠਕਾਂ ਕਢਾ ਰਹੇ ਹੋ ਤੁਸੀਂ ਉਹਨਾਂ ਨੂੰ ਕੁੱਟ ਰਹੇ ਹੋ ਤੇ ਜੇ ਕੋਈ ਹੁੱਲੜਬਾਜ਼ ਹੈ ਚਲੋ ਫਿਰ ਥੋੜੀ ਬਹੁਤ ਸਖਤਾਈ ਕਰ ਉਹ ਤਾਂ ਹੀ ਆਪਾਂ ਨੂੰ ਦੇਖ ਜਾਂਦਾ ਜਿਹੜਾ ਹੁੱਲੜਬਾਜ਼ ਉਹਦਾ ਪਤਾ ਲੱਗ ਜਾਂਦਾ ਹਾਂ ਪਰ ਤੁਸੀਂ ਬਜ਼ੁਰਗਾਂ ਤੋਂ ਡੰਡ ਬੈਠਕਾਂ ਕਢਾ ਰਹੇ ਹੋ ਕਰਫਿਊ ਦਾ ਮਤਲਬ ਇਹ ਥੋੜੀ ਹੈ ਕਿ ਤੁਹਾਨੂੰ ਲੋਕਾਂ ਤੇ ਜ਼ੁਲਮ ਕਰਨ ਦੀ ਖੁੱਲ ਮਿਲ ਗਈ ਬਿਲਕੁਲ ਜੀ ਨਾਲੇ ਇਹ ਕਰਫਿਊ ਓਦਾਂ ਦਾ ਕਰਫਿਊ ਤਾਂ ਹੈ ਹੀ ਨਹੀਂ ਕਿ ਜਿੱਥੇ ਕੋਈ ਵਾਇਲੈਂਸ ਹੋਇਆ ਹੋਵੇ ਜਾਂ ਵਾਇਲੈਂਸ ਹੋਵੇ ਜਾਂ ਦੰਗੇ ਨੇ ਸੋ ਇਹ ਤਾਂ ਕੋਈ ਬਿਮਾਰੀ ਵਾਲਾ
ਤੁਸੀਂ ਪਰਚੀਆਂ ਦਿਖਾ ਰਹੇ ਤੁਹਾਨੂੰ ਲੋਕ ਵੀ ਮੈਂ ਹੁਣ ਪੂਰਾ ਘੰਟਾ ਹੋ ਗਿਆ ਗੱਲ ਕਰਦੇ ਨੂੰ। ਬਹੁਤ ਸਾਰੇ ਲੋਕਾਂ ਨੇ ਕਿਹਾ ਜੀ ਮੇਰੀ ਅਧਰੰਗ ਦੀ ਦਵਾਈ ਚੱਲਦੀ ਹੈ ਉਹ ਕੱਲ੍ਹ ਨੂੰ ਮੁੱਕ ਜੂਗੀ, ਕੋਈ ਕਹਿੰਦਾ ਜੀ ਮੈਨੂੰ ਜਿਹੜਾ ਇਨਸੁਲਿਨ ਚਾਹੀਦੀ ਹੈ ਮੈਂ ਸ਼ੂਗਰ ਦਾ ਮਰੀਜ਼ ਹਾਂ ਤੇ ਮੈਂ ਉਹਨਾਂ ਦੇ ਪ੍ਰਬੰਧ ਕਰਾਊਂਗਾ। ਸ਼ੂਗਰ ਵਾਲੇ ਸਾਡੇ ਮੇਰੇ ਖੁਦ ਮੇਰੇ ਗ੍ਰੈਂਡ ਮਦਰ ਨੇ ਤੇ ਉਹਨਾਂ ਦਾ ਟੈਸਟ ਅਸੀਂ ਸਾਡੇ ਨਾਲ ਹੀ ਨੇ ਵੈਸੇ ਤਾਂ ਇੱਥੇ ਜਿਹੜੇ ਲੈਬੋਰਟਰੀ ਵਾਲਾ, ਪਰ ਹੁਣ ਉਹ ਬੰਦ ਹੈ ਸੋ ਅਸੀਂ ਕਰਵਾਉਂਦੇ ਰਹਿੰਦੇ ਹਾਂ ਦੋ ਦਿਨਾਂ ਬਾਅਦ ਹਫ਼ਤੇ ਬਾਅਦ ਜਦੋਂ ਵੀ ਉਹਨਾਂ ਨੂੰ ਵੱਧ ਘੱਟ ਲੱਗਦਾ। ਸੋ ਹੁਣ ਇੱਕ ਡਿਪਰੈਸ਼ਨ ਇਹ ਵੀ ਹੋ ਜਾਂਦੀ ਹੈ ਕਿ ਜਦੋਂ ਟੈਸਟ ਕਰਨ ਵਾਲੇ ਹੀ ਨਹੀਂ ਹੈਗੇ ਇੱਕ ਬੇਸਿਕ ਜਿਹੜੀ ਚੀਜ਼ਾਂ ਨੂੰ। ਮੈਨੂੰ ਤੁਸੀਂ ਜੇ ਕੋਈ ਮੈਡੀਕਲ ਐਮਰਜੈਂਸੀ ਹੈ ਜਾਂ ਕਿਸੇ ਕਿਸਮ ਦੀ ਰਾਸ਼ਨ ਦੀ ਤੁਸੀਂ ਕਹਿੰਦੇ ਹੋ ਤੇ ਤੁਸੀਂ ਇਸੇ ਨੰਬਰ 'ਤੇ ਨਾ ਡਾਇਰੈਕਟ ਕਾਲ ਕਰ ਲਿਓ, ਅਸੀਂ ਤੁਹਾਨੂੰ ਮੈਂ ਪ੍ਰਸ਼ਾਸਨ ਨਾਲ ਗੱਲ ਕਰ ਲੈਂਦਾ ਨਾਭੇ ਦੇ ਨਾਲ। ਕੁੱਟੀ ਜਾਂਦੇ ਹੋ ਪਿਆਰ ਨਾਲ ਸਮਝਾਓ ਨਾ। ਖੁਦ ਇੱਕ ਚੀਜ਼ ਹੋਰ ਆਈ ਜਿਹੜੀ ਮੈਂ ਨੋਟ ਕੀਤੀ ਹੈ ਕਿ ਨਾ ਪੁਲਿਸ ਵਾਲਿਆਂ ਨੇ ਖੁਦ ਜਾਣ ਬੁੱਝ ਕੇ ਚੌੜ ਦੇ ਵਿੱਚ ਆ ਕੇ ਵੀਡੀਓ ਵੀ ਪਾਈਆਂ ਨੇ ਪਿੱਛੇ ਦਲਜੀਤ ਦਾ ਸੌਂਗ ਲਾ ਕੇ ਸੋਸ਼ਲੀ ਬਦਨਾਮ ਕਰਨ ਤਾਂ ਇਹ ਤਾਂ ਵੈਸੀ ਮਾੜੀ ਗੱਲ ਹੈ। ਹਾਂ ਤੇ ਇੱਕ ਗੱਲ ਹੋਰ ਦੇਖੀ ਮੈਂ ਕਿ ਪੁਲਿਸ ਵਾਲਿਆਂ ਨਾਲ ਇੱਕ ਦੋ ਨਾਲ ਮੇਰੀ ਗੱਲ ਹੋਈ ਇਸ ਤਰ੍ਹਾਂ ਜਿਹੜੇ ਨਾਲ ਵੀਡੀਓ ਪਾਈਆਂ, ਮੈਂ ਕਿਹਾ ਵੀ ਤੁਹਾਡੇ ਕੋਲ ਇੱਦਾਂ ਦਾ ਤਾਂ ਕੋਈ ਰਾਈਟ ਨਹੀਂ ਹੈਗਾ ਕਿ ਤੁਸੀਂ ਕਿਸੇ ਦੀਆਂ ਹੱਡੀਆਂ ਤੋੜ ਦੇਵੋ ਜਾਂ ਫਿਰ ਇੱਦਾਂ ਕਿਸੇ ਨਾਲ ਉਹ ਕਰੋ। ਉਹ ਕਹਿੰਦੇ 144 ਸਾਨੂੰ ਅਲਾਓ ਕਰਦੀ ਹੈ, ਪਰ 144 ਕਿਸੇ ਵੀ ਜਗ੍ਹਾ ਅਲਾਓ ਹੀ ਨਹੀਂ ਕਰਦੀ। ਮਤਲਬ ਕੀ ਹੈ ਬਾਈ ਜੀ ਕਿ 5 ਜਾਂ 5 ਤੋਂ ਵੱਧ ਬੰਦੇ ਕਿੱਥੇ ਨਹੀਂ ਹੋ ਸਕਦੇ, ਉਹ ਕੁੱਟਣ ਦਾ ਅਲਾਓ ਥੋੜੀ ਕਰਦੀ ਹੈ, ਕੁੱਟਣਾ ਨਹੀਂ ਅਲਾਓ ਕਰਦੀ। ਤੇ ਮੈਂ ਇਹ ਚੀਜ਼ ਦੇਖ ਕੇ ਹੈਰਾਨ ਰਹਿ ਗਿਆ ਕਿ ਇੱਕ ਨੂੰ ਨਹੀਂ ਦੋ ਨੂੰ ਨਹੀਂ ਘੱਟੋ ਘੱਟ 5-6 ਪੁਲਿਸ ਵਾਲਿਆਂ ਨਾਲ ਮੇਰੀ ਗੱਲ ਹੋਈ ਹੈ, ਉਹਨਾਂ ਨੂੰ ਇਹ ਪਤਾ ਹੀ ਨਹੀਂ ਕਿ 144 ਦਾ ਮਤਲਬ ਕੀ ਹੈ। ਤੁਸੀਂ ਉਹਨਾਂ ਨੂੰ ਫੋਨ ਕਰਕੇ ਆਪਦੇ SSP ਦਾ ਨਾਮ ਪੁੱਛ ਲਓ, ਉਹਨਾਂ ਨੂੰ ਆਪਦੇ SSP ਦਾ ਨਹੀਂ ਪਤਾ, ਬਿਲਕੁਲ ਉਹਨਾਂ ਨੂੰ ਪਤਾ ਹੀ ਨਹੀਂ ਕਿਸੇ ਚੀਜ਼ ਦਾ। ਮੈਂ ਉਹਨਾਂ ਦਾ ਸਿਰਫ ਡੰਡੇ ਦਾ ਪਤਾ ਹੈ ਵੀ ਹੁਕਮ ਆ ਗਿਆ ਹੁਣ ਕੁੱਟੀ ਚੱਲੋ, ਇਹਦਾ ਮਤਲਬ ਨਹੀਂ। ਸੋ ਮੈਂ DGP ਸਾਹਿਬ ਨਾਲ ਕੱਲ੍ਹ ਗੱਲ ਕੀਤੀ ਹੈ, ਉਹਨਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਆਦੇਸ਼ ਜਾਰੀ ਕੀਤੇ ਨੇ ਕਿ ਪਿਆਰ ਨਾਲ ਸਮਝਾਓ, ਜੇ ਕੋਈ ਪਿਆਰ ਨਾਲ ਨਹੀਂ ਮੰਨਦਾ ਤਾਂ ਥੋੜ੍ਹਾ ਬਹੁਤ ਸਖਤਾਈ ਹੋ ਸਕਦੀ ਹੈ, ਪਰ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਪ੍ਰੈਗਨੈਂਟ ਲੇਡੀ ਨੂੰ ਉਹਦਾ ਹਸਬੈਂਡ ਜਿਹੜਾ ਲੈ ਕੇ ਜਾ ਰਿਹਾ ਹੋਸਪਿਟਲ 'ਚ ਅਤੇ ਤੁਸੀਂ ਉਹਦੇ ਸਾਹਮਣੇ ਉਹਨੂੰ ਕੁੱਟਤਾ, ਅਤੇ ਉਹ ਬੰਦਾ ਸੋਸ਼ਲੀ ਤੌਰ 'ਤੇ ਬਹੁਤ ਜ਼ਿਆਦਾ ਟੁੱਟ ਜਾਂਦਾ ਜੀ। ਲੋਕ ਵੈਸੇ ਡਿਪਰੈਸ਼ਨ 'ਚ ਨਹੀਂ, ਜਿਹੜੇ ਲੋਕ ਇੱਕ ਆਪਾਂ ਕਹਿ ਦਿੰਦੇ ਹਾਂ ਕਿ ਗੇੜੀ ਮਾਰ ਨਿਕਲਦੇ ਨੇ, ਇੱਕ ਗੱਲ ਹੈ ਹੁਣ ਮੈਨੂੰ ਸਾਡੇ ਘਰ ਦੇ ਬਹੁਤ ਮਤਲਬ ਵੈਸੇ ਮੈਂ ਨਿਕਲਦਾ ਨਹੀਂ ਹੈਗਾ, ਪਰ ਫਿਰ ਵੀ ਹਰ ਇੱਕ ਦੇ ਘਰ ਦੇ ਉਹਨੂੰ ਆਪਦੇ ਆਪ ਹੀ ਸਮਝਾਉਂਦੇ ਨੇ, ਹਰ ਇੱਕ ਨੂੰ ਆਪਦੇ ਜਵਾਕ ਪਿਆਰੇ ਹੁੰਦੇ ਨੇ, ਹੈ ਨਾ। ਗੇੜੀਆਂ ਮਾਰਨੇ ਵਾਲੇ ਸਭ ਨੇ ਆਪਦੇ ਆਪਦੇ ਘਰਾਂ ਦੇ ਵਿੱਚੋਂ ਬੰਦ ਕਰਤੇ ਉਹਨਾਂ ਨੇ ਮਾਂ ਪਿਓ ਨੇ, ਜੇ ਕੋਈ ਨਿਕਲ ਰਿਹਾ ਤਾਂ ਆਪਦੀ ਜ਼ਰੂਰਤ ਨੂੰ ਹੀ ਨਿਕਲ ਰਿਹਾ। ਹਾਂ ਨਹੀਂ, ਜੇ ਕੋਈ ਐਮਰਜੈਂਸੀ ਕਾਰਡ ਵੀ ਦਿਖਾਉਂਦਾ ਹੈ, ਕੋਈ ID ਦਿਖਾਉਂਦਾ, ਕੋਈ ਕੋਈ ਡਾਕਟਰ ਦੀ ਪਰਚੀ ਦਿਖਾਉਂਦਾ, ਤਾਂ ਲਾਓ ਕਰ ਦੇਣਾ ਚਾਹੀਦਾ। ਹਾਂਜੀ ਹਾਂਜੀ, ਤੇ ਤੁਹਾਡੇ ਕੋਲ ਇੱਕ ਦੋ ਦਿਨਾਂ ਦੇ ਵਿੱਚ ਈਜ਼ੀ ਹੋ ਜਾਊਗਾ ਥੋੜ੍ਹਾ ਜਿਹਾ, ਅਤੇ ਬਾਕੀ ਮੈਂ ਹਾਜ਼ਰ ਹਾਂ ਤੁਹਾਡੇ ਲਈ, ਜਦੋਂ ਮਰਜ਼ੀ ਮੈਨੂੰ ਕਾਲ ਕਰ ਲਿਓ, ਡਾਇਰੈਕਟ ਕਰ ਲਿਓ, ਮੈਂ 5-6 ਵੀ ਮੈਂ ਹਾਂ ਤਾਂ ਜਿਹੜਾ ਬਹੁਤ ਵਧੀਆ ਇਸ ਸਮਾਂ 'ਤੇ, ਵੈਸੇ ਵੀ ਘਰ ਬੈਠੇ ਲੋਕ ਡਿਪਰੈਸ਼ਨ 'ਚ ਨੇ, ਇਸ ਤਰ੍ਹਾਂ ਥੋੜ੍ਹਾ ਬਹੁਤਾ ਚਲੋ ਜਦੋਂ ਕੁਛ ਨਵੀਂ ਗੱਲ ਸੁਣਨ ਨੂੰ ਮਿਲਦੀ ਹੈ ਜਿੱਦਾਂ ਤੁਹਾਡੇ ਨਾਲ ਕਰ ਲਈ, ਤਾਂ ਇਹਦੇ ਨਾਲ ਫਰਕ ਤਾਂ ਬਹੁਤ ਪੈਂਦਾ। ਧੰਨਵਾਦ ਬਾਈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਮਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ? ਤੁਹਾਡਾ ਵਾਇਸ ਮੈਸੇਜ ਵੀ ਸੁਣ ਲਿਆ ਮੈਂ ਤੇ। ਹਾਂਜੀ ਹਾਂਜੀ, ਕਿਹੜਾ ਪਿੰਡ ਹੈ ਮੁਕਤਸਰ ਕੋਲੇ? ਹਾਂਜੀ ਮੁਕਤਸਰ ਸਿਟੀ ਦੇ ਵਿੱਚ ਰਹਿੰਦੇ ਆ ਜੀ। ਅੱਛਾ, ਕੋਈ ਹੈਲਪਲਾਈਨ ਨੰਬਰ ਤੁਹਾਡੇ ਕੋਲ DC ਮੁਕਤਸਰ ਦਾ ਜਾਂ ਕੋਈ SDM ਦਾ ਨਹੀਂਗਾ? ਨਹੀਂ ਜੀ, ਇਦਾਂ ਇਹਦੇ ਵਿੱਚ ਇੱਧਰ ਜਿਹੜਾ ਸਪੀਕਰ ਵਗੈਰਾ ਆਉਂਦੇ ਆ ਲਾਊਡ ਸਪੀਕਰ ਵਗੈਰਾ ਲਾਊਡ ਕਰਦੇ ਜਿੱਦਾਂ ਆਵਾਜ਼ ਵਗੈਰਾ, ਉਦਾਂ ਇੱਧਰ ਘੱਟ ਹੀ ਆਉਂਦੇ ਆ, ਇੱਧਰ ਮਤਲਬ ਕਿ ਥੋੜਾ ਦਿਹਾਤੀ ਏਰੀਆ ਜਿਹਾ ਰਹਿ ਜਾਂਦਾ ਨਾ। ਨਹੀਂ ਨਹੀਂ, ਤੁਸੀਂ ਡਿਪਟੀ ਕਮਿਸ਼ਨਰ ਮੁਕਤਸਰ ਨਾਲ ਗੱਲ ਕਰੋ, ਜੇ ਕੋਈ ਰਾਸ਼ਨ ਚਾਹੀਦਾ ਜਾਂ ਕੋਈ ਮੈਡੀਕਲ ਐਮਰਜੈਂਸੀ ਹੈ ਤਾਂ ਸਰਕਾਰ ਵੱਲੋਂ ਉਹਨਾਂ ਨੂੰ ਹੁਕਮ ਨੇ ਕਿ ਉਹ ਪ੍ਰੋਵਾਈਡ ਕਰਾਉਣਗੇ ਘਰ ਡੋਰ ਟੂ ਡੋਰ। ਬਾਕੀ ਤਾਂ ਜੀ ਠੀਕ ਠਾਕ ਆ ਸਾਰਾ, ਮੈਡੀਕਲ ਸਹੂਲਤ ਕੋਈ ਦਿੱਕਤ ਨਹੀਂ ਇੱਦਾਂ ਆਪਣੇ, ਬਸ ਥੋੜ੍ਹਾ ਖਾਣ ਪੀਣ ਦੇ, ਮੈਂ ਇਕੱਲਾ ਕਮਾਉਣ ਵਾਲਾ ਗਾ, ਚਾਰ ਜੀ ਸਾਡੇ ਖਾਣ ਵਾਲੇ ਆ। ਫਿਲਹਾਲ ਤਾਂ ਸਾਰੀ ਦੁਨੀਆ ਲੋਕਡਾਊਨ ਹੈ। ਹਾਂਜੀ, ਜੇ ਕੋਈ ਰਾਸ਼ਨ ਦੀ ਐਮਰਜੈਂਸੀ ਹੈ ਤਾਂ ਤੁਸੀਂ ਮੁਕਤਸਰ ਦੇ ਪ੍ਰਸ਼ਾਸਨ ਨਾਲ ਗੱਲ ਕਰ ਲਓ, ਜਾਂ ਬਾਅਦ 'ਚ ਸਾਨੂੰ ਇਸ ਨੰਬਰ 'ਤੇ ਕਾਲ ਕਰ ਲਿਓ, ਡਾਇਰੈਕਟ ਕਾਲ ਕਰ ਲਿਓ, ਅਤੇ ਅਸੀਂ ਤੁਹਾਨੂੰ ਸਾਡੇ ਕੋਈ ਜਿਹੜੇ ਵਲੰਟੀਅਰ ਨੇ ਜਾਂ ਪ੍ਰਸ਼ਾਸਨ ਨਾਲ ਗੱਲ ਕਰਕੇ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਹਾਂਜੀ, ਕਿਉਂਕਿ ਤੁਸੀਂ ਮਤਲਬ ਕਿ ਮੇਰੇ ਕੋਲ ਇਸ ਟਾਈਮ ਉਹਨਾਂ ਦਾ ਕੰਟੈਕਟ ਨੰਬਰ ਵਗੈਰਾ ਹੈ ਨਹੀਂ ਕਮਿਸ਼ਨਰ ਦਾ, ਜਿੱਦਾਂ ਡਿਪਟੀ ਕਮਿਸ਼ਨਰ ਦਾ, ਤੁਸੀਂ ਮੇਰੇ ਨਾਲ ਗੱਲ ਕਰ, ਮੈਂ ਤੁਹਾਨੂੰ ਦੇ ਦੂੰਗਾ ਨੰਬਰ, ਤੁਸੀਂ ਇਸੇ ਨੰਬਰ 'ਤੇ ਡਾਇਰੈਕਟ ਕਾਲ ਕਰ ਲਿਓ। ਠੀਕ ਹੈ, ਹੋਰ ਤਾਂ ਤੁਹਾਨੂੰ ਕੋਈ ਦਿੱਕਤ ਨਹੀਂ, ਕਿਉਂਕਿ ਕੈਪਟਨ ਸਾਹਿਬ ਤਾਂ ਕਹਿਣ ਵਾਲੇ ਆ, ਜਿੱਦਾਂ ਹੁਣ ਉਹਨਾਂ ਨੇ ਕਹਿ ਤਾ ਗਾ ਵੀ ਉਹਨੇ ਵੀਡੀਓ ਬਣਾਈ ਆ, ਅਸੀਂ ਵੀ 10 ਕਿਲੋ ਆਟਾ ਵਗੈਰਾ ਦਾਲ ਵਗੈਰਾ ਜਿੱਦਾਂ
ਗਰੀਬ ਘਰਾਂ ਨੂੰ ਕੱਢ ਦੇਣਾ, ਜਾਂ 3000 ਰੁਪਏ ਲੇਬਰ ਜਿਹਨੇ ਕਾਰਡ ਬਣੇ ਹੋਏ ਆ, ਜਾਂ ਅਸੀਂ ਹੁਣ ਲੇਬਰ ਕਰਦੇ ਹਾਂ ਪਰ ਸਾਡਾ ਕੋਈ ਕਾਰਡ ਨਹੀਂ ਬਣਿਆ ਕਿਉਂਕਿ ਜ਼ਿਮੀਦਾਰ ਪਰਿਵਾਰ ਦਾ 10% ਵੀ ਹੈ ਨਹੀਂ ਗੇ, 90% ਤਾਂ ਉਹਦੇ ਵਿੱਚ 3000 ਰੁਪਏ ਉਹ ਕਹਿੰਦੇ ਤੁਹਾਡੇ ਜਿਹੜੇ ਰਜਿਸਟਰਡ ਕਾਰਡ ਲੇਬਰ ਦੇ ਬਣੇ ਹੋਏ ਆ। ਰਾਸ਼ਨ ਪਾਣੀ ਦਾ ਪ੍ਰਬੰਧ ਕਰਾਂਗੇ ਸੰਗਰੂਰ ਤੇ ਬਰਨਾਲੇ ਦੇ ਵਿੱਚ, ਅਸੀਂ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਹਾਂ ਸੰਗਰੂਰ ਲੋਕ ਸਭਾ ਦੇ ਵਿੱਚ। ਅੱਜ ਵੀ 1000 ਥੈਲਾ ਜਿਹੜਾ ਅਸੀਂ ਆਟਾ ਤੇ ਦਾਲ ਵਗੈਰਾ ਜਿਹੜਾ ਉਹ ਲੋਕਾਂ ਦੇ ਘਰਾਂ ਚ ਪ੍ਰੋਵਾਈਡ ਕਰਵਾ ਰਹੇ ਹਾਂ, ਕਿਉਂਕਿ ਤੁਸੀਂ ਇੱਕ ਸਾਡਾ ਜ਼ਰੀਆ ਜਿੱਦਾਂ ਤੁਸੀਂ ਸਰਕਾਰ ਤੱਕ ਆਵਾਜ਼ ਪਹੁੰਚਾਉਣੇ ਆ, ਸਾਨੂੰ ਇੱਕ ਤੁਹਾਡੀ ਆਸ ਆ, ਬਸ ਹੋਰ ਕਿਸੇ ਦੀ ਆਸ ਨਹੀਂ, ਕਿਉਂਕਿ ਕੈਪਟਨ ਸਾਹਿਬ ਤਾਂ ਆਪਣੇ ਆਪ ਕਹਿ ਦਿੰਦੇ ਵੀਡੀਓ ਤੇ ਬਸ ਮੈਂ ਆਹ ਕਰਤਾ ਜੀ ਜਾਓ ਕਰਤਾ ਜੀ, ਪਰ ਸਾਡੇ ਤੱਕ ਤਾਂ ਕੋਈ ਹੈਲਪ ਨਹੀਂ ਪਹੁੰਚਦੀਗੀ, ਕਿਉਂਕਿ ਤੁਸੀਂ ਤਾਂ ਇੱਕ ਜਿੱਦਾਂ ਤੁਸੀਂ ਸ਼ਿਕਾਇਤ ਨੰਬਰ ਦਿੱਤਾ ਆਪਣਾ ਵੀ ਕੋਈ ਤਕਲੀਫ ਹੈਗੀ ਆ, ਜਿੱਦਾਂ ਆਪਣੇ ਸਿਹਤ ਮੰਤਰੀ ਉਹਨਾਂ ਨੇ ਕਹਿਤਾ ਵੀ ਮੇਰੇ ਤਾਂ 31 ਮਾਰਚ ਤੱਕ ਕੋਈ ਗੱਲ ਨਾ ਕਰੋ, ਠੀਕ ਹੈ ਇੱਦਾਂ ਕਰਦੇ ਤੁਸੀਂ ਇੱਕ ਕਹਿੰਦੇ ਵੀ ਚੱਲ ਕੋਈ ਹੋਰ ਜ਼ਰੀਏ ਆ, ਚੱਲ ਤੁਸੀਂ ਆਪਣੀ ਸੇਫਟੀ ਕਰਨੀ ਆ, ਹਰੇਕ ਦੀ ਕਰਨੀ ਆ, ਪੰਜਾਬ ਦੀ ਕਰਨੀ ਆ, ਪਰ ਕੋਈ ਹੋਰ ਜ਼ਰੀਏ ਆ, ਜਾਂ ਤੁਸੀਂ ਹੁਣ ਨੰਬਰ ਕਰਕੇ ਵੀਡੀਓ ਕਾਲ ਜ਼ਰੀਏ ਹੈਲਪ ਕਰਦੇ ਹਾਂ, ਉੱਦਾਂ ਹੋਰ ਵੀ ਜ਼ਰੀਏ ਬਥੇਰੇ ਹੈਗੇ ਆ ਲੋਕਾਂ ਦੇ ਵੀ। ਹੁਣ ਜੇ ਘਰੇ ਪਹਿਲਾਂ ਲੋਕਡਾਊਨ ਕਰਤਾ 21 ਦਿਨ ਤੱਕ, 21 ਦਿਨ ਤੱਕ ਬੰਦਾ ਖਾਊ ਕੀ, 21 ਦਿਨ ਦੇ ਵਿੱਚ ਉਹੀ ਕਮਾਉਣਾ ਤੇ ਉਹੀ ਖਾਣਾ। ਇਹ ਮੈਨੂੰ ਇਸ ਕਾਲ ਜਿਹੜਾ ਹੁਣ ਘੰਟਾ ਲੱਗਿਆ ਇਹਦੇ ਵਿੱਚ ਡਰਾਈਵਰਾਂ ਦੇ ਫੋਨ ਆਏ ਨੇ, ਕੰਬਾਈਨਾਂ ਵਾਲਿਆਂ ਦੇ ਆਏ ਨੇ, ਤੇ ਕੋਈ ਕੋਈ ਸ਼ੂਗਰ ਦਾ ਮਰੀਜ਼ ਹੈ, ਕੋਈ ਕਿਸੇ ਨੂੰ ਰੰਗ ਦਾ ਦੌਰਾ ਹੋਇਆ ਉਹਦੀ ਦਵਾਈ ਮੁੱਕਣ ਵਾਲੀ ਹੈ। ਸੋ ਮੈਂ ਉਹਨਾਂ ਸਾਰਿਆਂ ਦੇ ਨੰਬਰ ਨੋਟ ਕਰ ਲਿਆ। ਕੱਲ ਮੈਂ ਗਿਆ ਸੀ ਹਸਪਤਾਲ ਗਿਆ ਸੀ, ਡੈਡੀ ਮੇਰੇ ਸ਼ੂਗਰ ਦੇ ਮਰੀਜ਼ ਹੈ, ਜਿੱਦਾਂ ਸ਼ੂਗਰ ਉਹਨਾਂ ਨੂੰ ਵਗੈਰਾ ਹੈਗਾ, ਸ਼ੂਗਰ ਦੀ ਟੈਬਲੇਟ ਖਾਂਦੇ ਆ ਉਹ, ਕਿਉਂਕਿ ਮੈਂ ਉੱਧਰ ਗਿਆ ਸੀਗਾ ਤੇ ਇਹਨਾਂ ਨੇ ਪੁਲਿਸ ਨੇ ਟੱਪਣ ਨਹੀਂ ਦਿੱਤਾ ਗਾ, ਮੈਂ ਉਹਨੂੰ ਦਿਖਾਰੀ ਪਰਚੀ ਵੀ ਦਿਖਾਤੀ ਆ, ਉਹਨਾਂ ਨੇ ਮੈਨੂੰ ਡੰਡਾ ਮਾਰ ਕੇ ਪੁੱਠਾ ਮੋੜਤਾ। ਇਹ ਵੀ ਕੋਈ ਰੂਲ ਨਹੀਂ ਹੁੰਦਾ ਹੈਗਾ ਇਹਦੇ ਵਿੱਚ। ਗੱਲ ਕਰਿਓ ਤੁਹਾਡਾ ਜੇ ਕੋਈ ਐਦਾਂ ਦੀ ਐਮਰਜੈਂਸੀ ਹੈ, ਤੁਹਾਡਾ ਕਰਫਿਊ ਦਾ ਪਾਸ ਪੜਵਾ ਦਾਂਗੇ। ਹਾਂਜੀ ਹਾਂਜੀ, ਤੇ ਮਾਨਸਾ ਪੁਲਿਸ ਵਾਸਤੇ ਸਾਡਾ ਰਾਸ਼ਨ ਦਾ ਕੋਈ ਇੰਤਜ਼ਾਮ ਕਰ ਦੋ, ਜਿਹੜਾ ਸਾਨੂੰ ਕੋਈ 10-20 ਦਿਨ ਸਾਡਾ ਨਿਕਲ ਜਾਣਾ। ਹਾਂਜੀ, ਮੈਂ ਇੱਕ ਦੋ ਫੋਨ ਹੋਰ ਰਹਿ ਗਏ, ਮੈਂ ਉਹ ਤੋਂ ਬਾਅਦ ਤੁਸੀਂ ਡਾਇਰੈਕਟ ਕਾਲ ਕਰੋ, ਅਸੀਂ ਤੁਹਾਨੂੰ ਪ੍ਰਬੰਧ ਕਰਾਵਾਂਗੇ। ਹਾਂਜੀ ਹਾਂਜੀ, ਮਨ ਤੋਂ ਬਸ ਆਹੀ ਆ, ਹੋਰ ਸਾਡਾ ਕਿਸੇ ਦੀ ਕੋਈ ਆਸ ਨਹੀਂ ਗੀ, ਜਾਂ ਡੀਸੀ ਸਾਹਿਬ ਸਾਰੇ ਬੋਲੀ ਜਾਂਦੇ ਪਰ ਬੋਲਣ ਵਾਲੀ ਆ, ਕੋਈ ਪ੍ਰੋਵਾਈਡ ਨਹੀਂ ਕਰ ਰਿਹਾ, ਕੋਈ ਕਿਸੇ ਨੂੰ ਦੱਸ ਨਹੀਂ ਰਿਹਾ ਕਿੱਥੋਂ ਕੀ ਲੈਣਾ, ਕਿੱਥੋਂ ਕੋਈ ਗੱਲਬਾਤ ਦੱਸਤਾ। ਹਾਂਜੀ, 10 ਕਿਲੋ ਆਟਾ ਦਾਲ 10 ਲੱਖ ਪਰਿਵਾਰਾਂ ਨੂੰ ਦੇਣਾ ਗਾ, ਪਰ ਇਹ ਨਹੀਂ ਦੱਸਿਆ ਵੀ ਕਿੱਥੋਂ ਲੈਣਾ, ਕੀ ਗੱਲਬਾਤ ਆ, ਕਿਹੜੇ ਨੰਬਰ ਤੇ ਤੁਸੀਂ ਕੰਟੈਕਟ ਕਰੋ ਜਾਂ ਗੱਲਬਾਤ। ਕੈਪਟਨ ਸਾਹਿਬ ਸਿੱਧਾ ਬਸ ਦੱਸਣ ਵਾਲੇ ਆ, ਹੋਰ ਕੁਛ ਨਹੀਂ ਬਸ ਇਹਨਾਂ ਦੇ ਗੱਲ। ਹਾਂਜੀ, ਮੁਕਤਸਰ ਦੇ ਪ੍ਰਸ਼ਾਸਨ ਦੇ ਸਾਰੇ ਨੰਬਰ ਤੁਹਾਨੂੰ ਅਸੀਂ ਪ੍ਰੋਵਾਈਡ ਕਰਵਾਉਣਾ। ਹਾਂਜੀ, ਕਿਉਂਕਿ ਇਹਦੇ ਵਿੱਚ ਸਰ ਵੀਡੀਓ ਤੇ ਬੋਲਣ ਵਾਲੇ ਆ, ਬਸ ਉਹ ਪ੍ਰੋਵਾਈਡ ਨਹੀਂ ਕੁਛ ਕਰਦੇ, ਜਿੱਦਾਂ ਗੱਲਾਂ ਪਹਿਲਾਂ ਕੀਤੀਆਂ ਸੀਗੀਆਂ ਉਦਾਂ ਹੀ ਹੁਣ ਬਸ ਗੱਲਾਂ, ਜਿੱਦਾਂ ਪਹਿਲਾਂ ਇਲੈਕਸ਼ਨ ਦੀਆਂ ਗੱਲਾਂ ਕਰਤੀਆਂ, ਹੁਣ ਇਹ 'ਚ ਗੱਲਾਂ ਕਰਤੀਆਂ, ਬਸ ਗੱਲਾਂ ਕਰਨ ਵਾਲੇ ਆ, ਕੋਈ ਇਹ ਨਹੀਂ 10 ਲੱਖ, ਕੋਈ ਇਹ ਨਹੀਂ ਕਿ ਪਤਾ ਨਹੀਂ ਉੱਤੋਂ ਆਉਂਦਾ ਜਾਂ ਥੱਲੜੇ ਖਾ ਜਾਂਦੇ ਆ, ਜਾਂ ਥੱਲੜੇ ਨਹੀਂ ਦਿੰਦੇ ਜਾਂ ਉੱਤੋਂ ਨਹੀਂ ਆਉਂਦਾ, ਹੁਣ ਇਹ ਰੱਬ ਜਾਣਦਾ ਕੋਈ ਗੱਲਬਾਤ। ਜਿੱਦਾਂ ਤੁਸੀਂ 2 ਕਰੋੜ 5 ਕਰੋੜ ਆਉਂਦਾ, ਤੁਸੀਂ ਇਕੱਲਾ ਇਕੱਲਾ ਹਿਸਾਬ ਦਿੱਤਾ ਸਾਨੂੰ, ਮੈਨੂੰ ਤਾਂ ਕਸਮ ਲੱਗੇ ਆਪਾਂ ਨੂੰ ਰੱਬ ਦੇ ਤੁਸੀਂ ਯਕੀਨ ਰੱਖਿਓ, ਮੈਨੂੰ ਤਾਂ ਐਤਕੀ ਪਤਾ ਲੱਗਿਆ, ਖੁਦ ਮੈਂ 23 ਸਾਲ ਦੀ ਉਮਰ ਹੈ ਮੇਰੀ, ਮੈਨੂੰ ਐਤਕੀ ਪਤਾ ਲੱਗਿਆ ਵੀ MP ਕੋਲੇ ਵੀ ਫੰਡ ਹੁੰਦਾ, ਸਾਨੂੰ ਤਾਂ ਪਤਾ ਨਹੀਂ ਸੀ MP ਚੀਜ਼ ਕੀ ਹੁੰਦਾ, ਪਹਿਲਾਂ ਤਾਂ ਪਤਾ ਹੀ ਨਹੀਂ ਲੱਗਣ ਤਾਂ ਨਾ। ਹਾਂ, ਸਾਨੂੰ ਤਾਂ ਇਸ ਚੀਜ਼ ਦਾ ਪਤਾ ਹੀ ਨਹੀਂ ਸੀ MP ਕੀ ਚੀਜ਼ ਹੁੰਦਾ, ਵੀ MP ਕੋਲੇ ਵੀ ਪੈਸਾ ਹੁੰਦਾ, ਵੀ MP ਕੋਲੇ ਵੀ ਇੰਨੀ ਪਾਵਰ ਹੁੰਦੀ ਆ ਵੀ ਸੰਸਦ ਵਿੱਚ ਜਾ ਕੇ ਮੁੱਦੇ ਉਠਾ ਸਕਦਾ ਉਹ, ਸਾਨੂੰ ਤਾਂ ਪਤਾ ਨਹੀਂ ਸੀ ਇਸ ਚੀਜ਼ ਦਾ। ਅੱਜ ਸਾਡੇ 6 ਸਿੰਘ ਘੁਬਾਇਆ ਸੀ ਪਹਿਲਾਂ ਅਕਾਲੀ ਦਲ ਦੇ, ਹੁਣ ਕਾਂਗਰਸ 'ਚ ਆ ਗਏ ਆ, ਇੱਥੇ ਉਹ ਕਦੇ ਆਏ ਨਹੀਂ, ਹਲਕੇ ਵਿੱਚ ਹੀ ਨਹੀਂ ਆਏ ਕਦੇ, ਅਸੀਂ ਤਾਂ ਵੇਖਿਆ ਤੱਕ ਨਹੀਂ ਉਹਨਾਂ ਨੂੰ ਵੀ ਕੀ MP ਕੀ ਚੀਜ਼ ਕੀ ਹੁੰਦਾ, ਵੀ MP ਕੋਲੇ ਪਾਵਰ ਹੁੰਦੀ ਹੈ। ਇੱਕ ਦਿਨ ਵੀ ਨਹੀਂ ਆਏ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਤੋਂ, ਕਿਉਂਕਿ ਮਾਮਾ ਸਦੀਕ ਵਗੈਰਾ ਦਾ ਕਾਂਗਰਸ ਦੇ ਹੈਗੇ ਆ, ਇਹ ਜਿੰਨੇ ਗਾਣੇ ਸੁਣ ਲਓ ਕੋਈ ਬੋਲਣ ਵਾਲਾ ਤਾਂ ਹੈ ਹੀ ਨਹੀਂ, ਜਾਂ ਹੰਸਰਾ ਜਾਂ ਹੰਸ ਹੈਗਾ ਉਹ ਹੀ ਸਿਰਫ ਸੌਣ ਵਾਲੇ ਆ, ਬਸ ਸਿਰਫ ਤੁਸੀਂ ਇੱਕ ਜਿਹੜੇ ਬੋਲਦੇ ਆ, ਤੁਹਾਡਾ ਫਰਜ਼ ਆ ਇਹ ਚੀਜ਼ ਬੋਲਣਾ, ਪਰ ਇਹਨਾਂ ਦਾ ਵੀ ਫਰਜ਼ ਆ ਨਾਲ ਨਾਲ, ਇਹ ਵੀ ਉਹੀ ਜਿਹੜਾ ਸੰਸਦ ਮੈਂਬਰ ਆ, ਤੁਸੀਂ ਵੀ ਉਹੀ ਸੰਸਦ ਮੈਂਬਰ ਆ, ਪਰ ਤੁਹਾਡੀ ਆਪਣਾ ਫਰਜ਼ ਸਮਝਦੇ ਆ, ਪਰ ਇਹ ਸਮਝਦੇ ਨਹੀਂ ਇਸ ਚੀਜ਼ ਨੂੰ। ਚਲੋ ਪਰਮਾਤਮਾ ਜੀ ਕੋਈ ਨਹੀਂ, ਪਰਮਾਤਮਾ ਨੂੰ ਇਹ ਅਰਦਾਸ ਕਰਦੇ ਆ, ਪਹਿਲਾਂ ਵਿੱਚ ਤਾਂ ਇਹ ਅਰਦਾਸ ਕਰਦੇ ਵੀ ਆਮ ਆਦਮੀ ਪਾਰਟੀ ਸਰਕਾਰ ਆਇਓ, ਜਿਵੇਂ ਦਿੱਲੀ ਚ ਕੀਤਾ, ਹੁਣ ਦਿੱਲੀ ਚ ਵੀ ਅਰਵਿੰਦ ਕੇਜਰੀਵਾਲ ਕਰ ਰਹੇ ਆ ਨਾ, ਉਹ ਵੀ ਦਿੱਲੀ ਕਿੰਨੀ ਵੱਡੀ ਆ, ਇੱਕ ਉਹ ਵੀ ਸਟੇਟ ਆ, ਉਹ ਵੀ ਉੱਥੇ ਕਰ ਰਹੇ ਆ ਨਾ ਸਭ ਕੁਛ, ਇਹਨਾਂ ਨੂੰ ਵੀ ਕਰਨਾ ਚਾਹੀਦਾ, ਕਿਉਂਕਿ ਕੈਪਟਨ ਕੋਲ ਇੱਥੇ ਵੀ ਟੈਕਸ ਭਰਦੇ ਆ, ਸਾਰਾ ਕੁਛ ਹੁੰਦਾ ਗਾ, ਪਰ ਇਹ ਚੀਜ਼ ਦਾ ਵੱਡਾ ਬਜਟ ਹੈ, ਵੱਡਾ ਬਜਟ ਹੈ ਪੰਜਾਬ ਦਾ ਦਿੱਲੀ ਦਾ। ਹਾਂਜੀ ਹਾਂਜੀ, ਬਹੁਤ ਵੱਡਾ ਹੋਏਗਾ, ਕਿਉਂਕਿ ਉਹਨਾਂ ਨੇ ਘਰ ਘਰ ਸਾਰੀ ਚੀਜ਼ ਸਾਰੇ ਉਹ ਆਪਣੇ ਆਪਣੇ ਡਿਊਟੀਆਂ ਲਾਤੀਆਂ, ਜਿਹੜੇ ਆਪਣੇ ਅਧਿਕਾਰੀ ਹੈਗੇ ਆ, ਹਰ ਚੀਜ਼ ਕਰਨੇ ਆਪਾਂ ਰਾਜਨੀਤੀ ਦੀਆਂ ਗੱਲਾਂ ਬਾਅਦ ਚ ਕਰ ਲਾਂਗੇ, ਪਹਿਲਾਂ ਆਪਾਂ ਇਹ ਜਿਹੜੀ ਆਫਤਾ ਆਈ ਹੈ ਇਹਦੇ ਨਾਲ ਆਪਾਂ ਇਕੱਠੇ ਹੋ ਕੇ ਨਜਿੱਠੀ। ਹਾਂਜੀ ਹਾਂਜੀ, ਮਾਨ ਸਾਹਿਬ ਬਸ ਮੈਂ ਤੁਹਾਨੂੰ ਜਿੱਦਾਂ ਤੁਸੀਂ ਮੈਨੂੰ ਮਾੜੇ